मैं चौधरी आरिफ खान नहीं, अज तेरे पुत्तां वर्गा मैं तेरी धी शमों की बांह फड़न आया। तू आग्या नहीं देगा तो मैं धक्काशाही नहीं करांगा, पर अज तू मैनू खाली हथी टोरिया ते तेरे हथों शमों भी निकल के कब्र च चली जाएगी। मैं चौधरियां ते नाइयां दी विचकारली कंध टप्पणी टप्पणी है, मेरिया लत्तां ते किसी ने नहीं वढ़नियां पर शमों की धौण उन्हें वढ़ देनी है। कसूर भावें मेरा ही होवे, आउण वाली कल परसों का सूरज शमों के लहू नाल रंगिया जाना है, ते जे शमों नूं कुछ हो गया तो उस सूरज की अग च होर भी बड़े सड़ मरनगे। अज फैसला तेरे हाथ च है। रखी ने अपने अथरू पूंज के आख्या, चाची मैं चौधरी बन के तुहाड़े घर नहीं आया, मेरा नाँ आरिफ है ते मैं अपने गलों चौधराहट का कमीना लिबास उतार के आया। रखी भुब्बा मार के रोई ते आरिफ ने आख्या, मेरे कोल वेला बड़ा थोड़ा है जी, अथरुआं लई तिहाती पूरी दी पूरी पई हुई है, कोई फैसला करो ये फैसले की घड़ी है। शीफा नाई बोलिया, आरिफ पुत सानू चौधरी हाकम अली ने पूछया ते की दसांगे। आरिफ ने बूहे दे च गोली मारी ते सारे बाल उठ बैठे। आरिफ आख्या, ये लो गोली दा खाली खोल ते जेड़ा भी पूछे आखे। आरिफ ने गोली चलाई है ते साडी धी नू धक्को धक्की घोड़ी ते पा के लै गया है। शीफे ने रखी ते शमो वल वेख्या। शमो ने आख्या, बेबे मैं आप हुदरी नहीं ते ना ही मैं अज तीक तुहाडी मर्जी जां इज्जत दे बरखिलाफ कोई काम कीता है, जे आग्या दोगे तो आरिफ की इज्जत मेरी जान बच सकती है, जे डकोगे तो पैर बुरूहां तो बाहर नहीं कढ़ांगे। शीफे ते रखी ने मूँह चुम के शमो नू अथरू भरिया अखां नाल प्यार दिता। निक्के निक्के भैण भरा लत्तां नू चंबड़ के रोए। माँ ने शमो नू गल ला के आख्या, मेरी धीए जे एडी सोहनी शक्ल लैके आई सैं ते मुकद्दर भी सोहने लैके आउंदी हो, जे वड्डियां दी पसंद सैं ते छोटे घर क्यों जम पई हो। काली रात वर्गे काले नसीबां वालिए मैं ते नेरे च तेरा मूँह भी चंगी तरह नहीं वेख सकती। क्यों भुलांगी वह तेरिया गल्लां जदों तू निक्की हुंदी वाहणा च चीच वोटियां कट्ठियां करके कॉलेज च पा के आखदी हुंदी सैं, मैं तुहाडे वर्गे सोहने लीड़े पा के वोटी बणांगी। जा करमां वालिए तेरी डोली नूं ते वीरां दा मोढा भी नसीब नहीं होया, वो बद नसीब आउणगे ते की दसांगे। तुहाडी चाननी वर्गी भैण रात दे अनेरे दी बुक्कल मार के किहड़ियां परदेसां च चली गई है। आरिफ ने अल्लाह रखी दे मोढे ते हथ रख के इन्नी कु गल आखी कि शम्मू जिथे रहेगी मैं इहनूं तत्ती वाह नहीं लगण देवांगा। शीफा रखी नूं बाहों फड़ के अंदर लै गया ते दोवें घोड़ियां अनेरे च गुआच गईआं। माँ प्यो ते भैण भरावां दा विछोड़ा, सियाल दी ठंडी ते लम्मी रात दा लम्मा पेंडा, सिर विच सोचां दी लाम ते आउण वाले वेले दा खौफ लै के धम्मी वेले शम्मो चौधरी आरिफ दे नाल शहर पुज गई। जिहड़े बूहे अगे घोड़ियां खलोतियां सानू मास्टर सफ्तर दा बूहा सी। काली लोई दी बुक्कल मारी हुई चिट्टे मूँह वाली सारी रात दी जागी हुई सुतियां सुतियां अखां वाली शम्मो नू जदों मास्टर सफ्तर ने वेख्या ते इहनूं सोचिया कि आरिफ किसे वड्डे घर दी कुड़ी नू उधाल के लै आया। आरिफ ने सारी गल खोल के दसी ते मास्टर सफ्तर नू पता लग पिया कि आरिफ ने मेरा ही दिता होया सबक पक्का किया है ते अज इहने ऊच नीच दी कंध विच पहली मुरी कीती है। सारिया ने काली काली छा वेला मुकाया ते अदालत च जाके मैजिस्ट्रेट दे सामने बयान दे के शमो ते आरिफ कानून समाज ते रब दी नज़र च एक दूजे दे बन गए। चौधरा हट दे शमले ते की बनेगी, आरिफ नू इहदी कोई चिंता नहीं सी। अगले दिन ना हवेली च घोड़ियां सन ते ना पिंड च आरिफ। जबैदा ते चौधरी हाकम अली नू पिस्सू पै गए। फलाह वाले खूह ते नाइयां कोलों पुछ प्रतीत कीती, सारी गल नित्तर के नंगी हो गई। गल नंगी होण नाल चौधरी भी नंगा नंगा जिहा लगण लग पिया। चौधरी ने खुरली ते बह के शीफे नाई दी हुक्म देण वाली मिन्नत कीती कि थाने जाण दी लोड़ कोई नहीं ते गोली चलण दा भोग भी किसे नाल ना पाए। नाइयां दीआं धीआं घर छड जाण नाल कोई कोठा नहीं डिग पैंदा, पर जे किसे चौधरी दी पग डिग पए ते लखी हथ नहीं आउंदी। रखी नूं वी आख दई एवें आरा पा पा के कोई होर वेदा ना वढ दे, कुड़ी नूं मुढ़ों न्याणा पा के रख्या तुसां ते अज ये पुआड़े ना पैंदे। तुहाडा की विगड़िया है, मेरी ते चौं पिंडां च इज्जत सी जिहड़ी मिट्टी च रुल गई है। चौधरी हाकम अली दीआं गल्लां सुण सुण के
ਰੱਖੀ ਦਾ ਸਬਰ ਲੀੜੇ ਪਾੜ ਕੇ ਬਾਹਰ ਗਿਆ। ਉਹਨੇ ਰੋਂਦੀ ਰੋਂਦੀ ਨੇ ਆਖਿਆ, ਚੌਧਰੀ ਹਾਕਮ ਅਲੀ, ਸਾਡੀਆਂ ਇੱਜ਼ਤਾਂ ਤੇ ਉਸ ਦਿਨ ਇੱਕੋ ਜਿਹੀਆਂ ਹੋਣਗੀਆਂ ਜਿਸ ਦਿਨ ਤੁਸੀਂ ਆਪ ਮਿੱਟੀ 'ਚ ਰੁਲ ਜਾਓਗੇ। ਅੱਜ ਤੁਹਾਡੀ ਇੱਜ਼ਤ ਸੋਨਾ ਤੇ ਸਾਡੀ ਇੱਜ਼ਤ ਮਿੱਟੀ ਹੈ। ਜਿਸ ਦਿਨ ਅਸੀਂ ਸਾਰੇ ਮਿੱਟੀ ਹੋ ਜਾਵਾਂਗੇ ਤੇ ਸਾਡੀ ਇੱਜ਼ਤ ਤੁਹਾਡੀ ਇੱਜ਼ਤ ਦਾ ਭਾਅ ਪੁੱਛ ਲਏਗੀ। ਦੁਹਾਈ ਰੱਬ ਦੀ, ਤੁਸੀਂ ਸਾਨੂੰ ਪਿੰਡੋਂ ਕੱਢ ਦਿਓ ਤੇ ਤੁਹਾਨੂੰ ਸੱਤੇ ਹੀ ਖੈਰਾਂ। ਤੁਸੀਂ ਸਾਡੀ ਕੁੜੀ ਕੱਢ ਕੇ ਲੈ ਜਾਓ ਤੇ ਤੁਹਾਨੂੰ ਤੱਤੀ ਵਾਹ ਨਾ ਲੱਗੇ। ਤੁਸੀਂ ਕਿਸੇ ਦੇ ਘਰ ਗੋਲੀਆਂ ਵੀ ਚਲਾਓ ਤੇ ਖੈਰ ਸੱਲਾ। ਯਾਦ ਰੱਖੀਏ ਚੌਧਰੀ, ਕਦੀ ਕਦੀ ਗਰੀਬਾਂ ਦਾ ਸਬਰ ਵੀ ਮੁਸ਼ਕਾਂ ਤੁੜਾ ਕੇ ਅੰਨਾ ਬੋਰਾ ਹੋ ਜਾਂਦਾ ਈ। ਚੌਧਰੀ ਹਾਕਮ ਨੇ ਆਪਣੀ ਪੱਗ ਤੇ ਹੱਥ ਫੇਰਿਆ ਤੇ ਵੇਲੇ ਦੀ ਵਾਗ ਨੂੰ ਹੱਥ 'ਚ ਫੜ ਕੇ ਆਖਿਆ, ਵੇ ਖੱਲਾ ਰੱਖੀਏ, ਸਾਨੂੰ ਸਾਰਿਆਂ ਨੂੰ ਇਸ ਵੇਲੇ ਐਡਾ ਤੱਤਾ ਹੋਣ ਦੀ ਲੋੜ ਨਹੀਂ। ਧੀਆਂ ਸਾਂਝੀਆਂ ਹੁੰਦੀਆਂ ਨੇ। ਕੋਲ ਖੁਲੇਤੀ ਜ਼ੁਬੈਦਾ ਨੂੰ ਚੌਧਰੀ ਦੀ ਗੱਲ ਸੁਣ ਕੇ ਵੱਟ ਚੜਿਆ ਤੇ ਬਾਂਹ ਟੁੰਗ ਕੇ ਰੱਖੀ ਵੱਲ ਵਧੀ, ਪਰ ਚੌਧਰੀ ਹਾਕਮ ਨੇ ਹੱਥ ਦੇ ਇਸ਼ਾਰੇ ਨਾਲ ਡੱਕਿਆ। ਜ਼ੁਬੈਦਾ ਨੂੰ ਪਰਾਂ ਕਰਕੇ ਚੌਧਰੀ ਨੇ ਆਖਿਆ, ਚੱਲੀਏ, ਵੇਲੇ ਦੀਆਂ ਅੱਖਾਂ ਵੇਖ, ਠੇਕੇਦਾਰ ਫਲਕ ਸ਼ੇਰ ਨੇ ਜੇ ਨਾਈਆਂ ਨੂੰ ਲਾਠੀ ਬਣਾ ਲਿਆ ਤੇ ਰਹੀ ਸਹੀ ਵੀ ਸਵਾਹ 'ਚ ਰੁਲ ਜਾਏਗੀ। ਕਿਉਂ ਲੱਗੀ ਏ ਕੁੱਕੜ ਖੇ ਉਡਾਣ ਰੱਖੀ ਨੂੰ ਛੇੜ ਕੇ। ਰਾਤ ਨੂੰ ਬਸ਼ੀਰਾ ਮਰਾਸੀ ਬੁਰੀ ਕਣਕ ਦੀ ਲੈ ਕੇ ਨਾਈਆਂ ਵੱਲ ਤੇ ਚੌਧਰੀ ਹਾਕਮ ਅਲੀ ਸ਼ਹਿਰ ਰੱਪੜ ਗਿਆ। ਚੌਧਰੀ ਹਾਕਮ ਅਲੀ ਆਪਣੇ ਦੋ ਮੰਜ਼ਿਲੇ ਮਕਾਨ 'ਚ ਆਪਣੀ ਮੰਜ਼ਿਲ ਪੁੱਜਣ ਦੀ ਦੁਆ ਮੰਗਦਾ ਹੋਇਆ ਆਪਣੀ ਪੱਗ ਤੇ ਹੱਥ ਰੱਖ ਕੇ ਵੜਿਆ। ਚੁਲਾਨੀ 'ਚ ਛਾਤੀ ਪਾਈ ਤੇ ਆਰਫੀ ਕਮੀਜ਼ ਤੇ ਬੈਠਾ ਲੱਤਾਂ ਹਿਲਾ ਰਿਹਾ ਸੀ। ਕੋਲ ਪੀੜ੍ਹੀ ਤੇ ਬੈਠੀ ਸ਼ਮੋ ਥੋਮ ਦੀਆਂ ਤੁਰੀਆਂ ਛਿੱਲਣ ਲੱਗੀ ਹੋਈ ਸੀ। ਚੌਧਰੀ ਹਾਕਮ ਅਲੀ ਨੂੰ ਵੇਖ ਕੇ ਦੋਵੇਂ ਉੱਠ ਖਲੋਤੇ। ਸ਼ਮੋ ਨੇ ਨੀਵੀਂ ਪਾ ਕੇ ਮੱਥੇ ਤੇ ਹੱਥ ਰੱਖ ਕੇ ਸਲਾਮ ਕੀਤਾ। ਚੌਧਰੀ ਜਵਾਬ ਦਿੱਤਿਓ ਬਿਨਾਂ ਬੈਠਕ 'ਚ ਜਾ ਕੇ ਬਹਿ ਗਿਆ। ਮਗਰ ਮਗਰ ਛੋਟਾ ਚੌਧਰੀ ਆਰਫ ਵੀ ਚਲਾ ਗਿਆ। ਇੱਥੇ ਮੇਰੇ ਕੋਲ ਬਹਿ ਕੇ ਬੜੇ ਅਮਨ ਨਾਲ ਮੇਰੀ ਗੱਲ ਸੁਣੋ ਆਰਿਫਾ, ਚੌਧਰੀ ਹਾਕਮ ਨੇ ਆਰਿਫ ਵੱਲ ਉਂਗਲੀ ਕਰਕੇ ਆਖਿਆ। ਉਸ ਆਖਿਆ, ਅੱਜ ਤੈਨੂੰ ਜੇ ਲੋਕੀ ਛੋਟਾ ਚੌਧਰੀ ਆਖਦੇ ਨੇ ਤੇ ਮੇਰੇ ਪਾਰੋਂ ਇਹ ਆਦਰ ਮਾਣ ਤੇ ਇੱਜ਼ਤਾਂ ਜਿਹੜੀਆਂ ਤੂੰ ਲੁੱਟਣਾ ਏ ਮੇਰੇ ਸਿਰ ਤੋਂ, ਇਹੋ ਜਿਹੀਆਂ ਮਸ਼ਟੰਡੀਆਂ ਕੱਢ ਕੇ ਠਾਣਿਓਂ ਬਚਿਆ ਫਿਰਨਾ ਏ, ਇਹ ਵੀ ਮੇਰੇ ਸਿਰ ਨੂੰ ਦੁਆਵਾਂ ਦੇ। ਇਹ ਮਕਾਨ ਭਾਵੇਂ ਨਾ ਤੇਰੇ ਹੈ ਪਰ ਹੈ ਇਹ ਵੀ ਮੇਰਾ। ਮੈਂ ਅੱਜ ਤੇਰੇ ਉੱਤੋਂ ਹੱਥ ਚੁੱਕ ਲਵਾਂ ਤੇ ਤੇਰੇ ਹੱਥ ਉੱਤੇ ਕਿਸੇ ਨੇ ਟੁੱਕਰ ਨਹੀਂ ਰੱਖਣਾ। ਜੋ ਹੋ ਗਿਆ ਮੈਂ ਉਹਦੇ 'ਤੇ ਮਿੱਟੀ ਪਾ ਦੇਵਾਂਗਾ ਤੇ ਨਾਈਆਂ ਨਾਲ ਵੀ ਨਜਿੱਠ ਲਵਾਂਗਾ। ਇਹ ਤੇਰੇ ਘਰ ਜਿਹੜੀ ਬਦਕਾਰ ਬੈਠੀ ਏ ਇਹਨੂੰ ਆਪਣੇ ਹੱਥੀਂ ਮੇਰੇ ਅੱਗੇ ਲਾ ਦੇ। ਆਰਫ ਨੇ ਸਾਰੀਆਂ ਗੱਲਾਂ ਬੜੇ ਜੇਰੇ ਨਾਲ ਸੁਣੀਆਂ ਤੇ ਬੜੇ ਨਿੱਘੇ ਸੁਭਾਅ ਨਾਲ ਆਖਿਆ, ਬਾਬਾ, ਆਪਣੀਆਂ ਨੂੰਹਾਂ ਧੀਆਂ ਨੂੰ ਮਸ਼ਟੰਡੀਆਂ ਆਖਣਾ ਕੋਈ ਚੰਗੀ ਗੱਲ ਨਹੀਂ। ਚੌਧਰੀ ਕੁਝ ਆਖਣ ਲੱਗਾ ਤੇ ਆਰਫ ਨੇ ਹੱਥ ਜੋੜ ਕੇ ਆਖਿਆ, ਬਾਬਾ, ਮੇਰੀ ਗੱਲ ਮੁੱਕ ਲੈਣ ਦੇ, ਜੇ ਚੰਗੀ ਨਾ ਲੱਗੀ ਤੇ ਮੇਰੇ ਨਾਲ ਮੁਕਾ ਜਾਏ। ਕੋਈ ਸਜ਼ਾ ਵੀ ਦੇਣ ਤੋਂ ਪਹਿਲਾਂ ਗੁਨਾਹਗਾਰ ਦੀ ਗੱਲ ਤੇ ਦੁਨੀਆਂ ਦਾ ਹਰ ਕਾਨੂੰਨ ਸੁਣਦਾ ਏ। ਮੈਂ ਆਖ ਰਿਹਾ ਸਾਂ ਜੇ ਧੀਆਂ ਸਾਂਝੀਆਂ ਹੋਣ ਤੇ ਕਿਸੇ ਦੀ ਧੀ ਨੂੰ ਵੀ ਮੁਸ਼ਟੰਡੀ ਆਖਣਾ ਚੰਗੀ ਗੱਲ ਨਹੀਂ ਤੇ ਬਦਕਾਰ ਤੁਸੀਂ ਮੈਨੂੰ ਆਖ ਸਕਦੇ ਹੋ, ਸ਼ੰਮੋ ਨੂੰ ਨਹੀਂ। ਮੈਂ ਸ਼ੰਮੋ ਨੂੰ ਲੈ ਕੇ ਆਇਆ, ਸ਼ੰਮੋ ਮੈਨੂੰ ਨਹੀਂ ਲੈ ਕੇ ਆਈ। ਕਿੱਡੇ ਜ਼ੁਲਮ ਦੀ ਗੱਲ ਏ ਬਾਬਾ, ਮੈਨੂੰ ਤੇ ਫਿਰ ਵੀ ਚੌਧਰੀ ਦੇ ਤੇ ਪੁੱਤ ਮੰਨਣ ਨੂੰ ਤਿਆਰ ਏ ਪਰ ਸ਼ੰਮੋ ਨੂੰ ਨੂੰਹ ਧੀ ਆਖਣ ਲਈ ਰਾਜ਼ੀ ਨਹੀਂ। ਰਹਿ ਗਈ ਲੋਕਾਂ ਦੀ ਗੱਲ ਵੀ ਤੁਹਾਡੇ ਪਾਰੋਂ ਮੈਨੂੰ ਇੱਜ਼ਤ ਮਾਣ ਤੇ ਆਦਰ ਦੇ ਕੇ ਤੁਹਾਡੇ ਪਾਰੋਂ ਚੌਧਰੀ ਵੀ ਆਖਦੇ ਨੇ ਤੇ ਮੈਂ ਸਾਰੀਆਂ ਉਧਾਰ ਮੰਗੀਆਂ ਹੋਈਆਂ ਸ਼ੈਵਾਂ ਤੁਹਾਨੂੰ ਮੋੜਨ ਤੇ ਤਿਆਰ ਹਾਂ। ਤੁਸਾਂ ਮੇਰੇ 'ਤੇ ਹੱਥ ਰੱਖਿਆ, ਭਾਵੇਂ ਮੈਂ ਤੁਹਾਡਾ ਪੁੱਤ ਸਾਂ ਪਰ ਮੈਂ ਫਿਰ ਵੀ ਤੁਹਾਡੀ ਮਿਹਰਬਾਨੀ ਤੇ ਸ਼ਫਕਤ ਆਖਾਂਗਾ ਤੇ ਤੁਹਾਡੇ ਹੱਥ ਚੁੱਕਣ ਵਾਲੇ ਲੋਕ ਮੇਰੇ ਹੱਥ 'ਤੇ ਟੁੱਕਰ ਨਾ ਰੱਖਣਗੇ ਤੇ ਫਿਰ ਵੀ ਇਹ ਜਾਣ ਲਵਾਂਗਾ ਕਿ ਪਹਿਲਾਂ ਵੀ ਮੇਰੇ ਹੱਥ 'ਤੇ ਮੰਗਿਆ ਹੋਇਆ ਟੁੱਕਰ ਹੀ ਹੁੰਦਾ ਸੀ। ਇਸ ਲਈ ਅੱਜ ਤੋਂ ਪਿੱਛੋਂ ਮੰਗਣਾ ਪਿੰਨਣਾ ਛੱਡ ਕੇ ਹੱਥੀਂ ਕਰਕੇ ਖਾ ਲਵਾਂਗਾ। ਇਹ ਮਕਾਨ ਮੇਰੇ ਨਾਂ ਹੋ ਕੇ ਵੀ ਤੁਹਾਡਾ ਹੈ। ਆਖੋ ਤੇ ਅੱਜ ਦੀ ਰਾਤ ਕੱਢ ਕੇ ਭਲਕੇ ਸਵੇਰੇ ਜਿੱਥੇ ਸਾਡੇ ਸਿੰਘ ਸਮਾਣਗੇ ਚਲੇ ਜਾਵਾਂਗੇ। ਸ਼ੋਮੋ ਮੇਰੀ ਬੀਵੀ ਤੇ ਤੁਹਾਡੀ ਨੂੰਹ ਹੈ, ਇਹਦੀ ਇੱਜ਼ਤ ਪਰਵੀਨ ਤੇ ਸ਼ਹਿਨਾਜ਼ ਨਾਲੋਂ ਰੱਤਾ ਵੀ ਘੱਟ ਨਹੀਂ। ਪਿਓ ਪੁੱਤ 'ਚ ਸਾਰੀ ਰਾਤ ਬਹਿਸ ਹੁੰਦੀ ਰਹੀ। ਚੌਧਰੀ ਹਾਕਮ ਨੇ ਕਈ ਪੈਂਤਰੇ ਬਦਲੇ, ਕਈ ਮੋਰਚੇ ਕੱਢੇ ਤੇ ਕਈ ਧੋਬਾ ਪਟੜੇ ਮਾਰੇ। ਕਦੇ ਦਬਕਾ, ਕਦੀ ਮਿੰਨਤ, ਕਦੀ ਗੁੱਸਾ, ਕਦੀ ਪਿਆ ਤੇ ਕਦੀ ਤੱਤਾ, ਕਦੀ ਠੰਡਾ, ਪਰ ਆਰਿਫ ਕਿਸੇ ਕੁੱਲ 'ਤੇ ਨਾ ਆਇਆ ਤੇ ਚੌਧਰੀ ਹਾਕਮ ਆਪਣੀਆਂ ਲੱਤਾਂ 'ਤੇ ਆਪਣਾ ਭਾਰ ਤੋਲਦਾ ਹੋਇਆ ਪਿੰਡ ਨੂੰ ਮੁੜ ਗਿਆ। ਦੋ ਦਿਨ ਜ਼ੁਬੈਦਾ ਨੇ ਰੋਟੀ ਨਾ ਖਾਧੀ। ਸ਼ਹਿਨਾਜ਼ ਤੇ ਪਰਵੀਨ ਰੋ ਰੋ ਕੇ ਫਾਵੀਆਂ ਹੋ ਗਈਆਂ।
चौधरी हाकम दी अखां चों नींद मुक गई। कला कला मनता मंग मंग के लंबा सैकमा पुत्र अद्धे पिंड दे मालक दा वारस ते चौधरी हाकम दी जद नूं टोरन वाला अज हथों छुटदा नजर आउंदा सी। शमो एक ऐसी कोड़ किरली बन गई सी जिहड़ी हाकम अली जे सप लई लाज जां कोड़ बन गई, ना खा सकदा सी ना छड सकदा सी। एक दिन जुबैदा ते हाकम अली ने शमू दे जहर दा फक्का मार लिया। आरिफ नूं पुत दे शमू नूं नूं बना के पिंड लै आए। परवीन ते शहनाज व्याह के सहुरे टुर गईआं। जुबैदा ने अंदरों शमू नूं हमेशा नाइयां दी धी वांग ही वेख्या, पर आरिफ तों डरदी वेला टपाई जांदी रही। व्याह नूं 2 साल हो गए ते बाल ना होण दा आसरा लैके जुबैदा ते हाकम अली ने आरिफ नाल नवें व्याह दी गल टोरी। साल 6 महीने ते आरिफ ने लत ना लाई, पर मां प्यो दा रोना धोना वेख के आरिफ ने आख्या भी चलो कोई दवा दारू करके वेख लैने आ ते फिर दूजे व्याह दा आर पार कर लवांगे। जुबैदा ते चौधरी हाकम छेती नाल शमो ते आरिफ नूं शहर डॉक्टर कोल लै गए। अगले दिन हाकम अली डॉक्टर कोलों रिपोर्ट लैण गया ते गरीब दी तकड़ी दा छाबा एक बार फिर हौला हो गया। डॉक्टर दी रिपोर्ट उत्ते चौधरी आरिफ दा कोई कज सी जिहड़ा पारों बाल नहीं हो सकते सन। चौधरी हाकम रब दे पाए हुए कज नूं ते ना कढ सकिया, पर बोझे चों 5,000 रुपया कढ के डॉक्टर कोलों इह कज शमों च पवा दित्ता। अखे गुरू ते चेला नानका खेडण दाओ दाई। जुबैदा ते हाकम अली ने आरिफ दे दूजे विआह दी तवाड़ चाढ़ी। शमू दी खुशी दे आलणे नूं इक वार फिर बिजलियां ने ललकारिया। उहदी मां ने औलाद वास्ते शमू दे सदके उतारे, तवीत कराई, चौंकियां दवाईआं, काढ़े पियाए ते रंग बिरंगियां दाईआं ने उहदे जिसम नाल घोल कर करके उहदा वजूद खोर के रख दित्ता। उहदे लाल रंग ने बसंती चोला पा लिया। आरिफ ने सारे टिल लाया कि शमू नूं कदी भी तत्ती वाह ना लगण देवे, पर जदों लाल हनेरियां चढ़ियां ਤੇ ਆਰਿਫ ਵੀ ਕਿਸੇ ਬੋਧੀ ਬੁੱਲੇ ਜਾਂ ਵਾਵ ਰੋਲੇ 'ਚ ਵਲਿਆ ਗਿਆ। ਜ਼ਬੈਦਾ ਨੇ ਸ਼ਾਦੋ ਫਕੀਰਨੀ ਦੇ ਹੱਥ 'ਚ 100-100 ਦੇ 5 ਨੋਟ ਫੜਾ ਕੇ ਆਖਿਆ, ਸ਼ਾਦੋ ਇਹ ਪਾਂਜਾ ਤੇ ਸਾਈ ਹੀ ਜਾਣ, ਪੂਰਾ ਮੁੱਲ ਤੈਨੂੰ ਉਦੋਂ ਦਿਆਂਗੇ ਜਦੋਂ ਸ਼ਮੋ ਦਾ ਕਿਸੇ ਤਰ੍ਹਾਂ ਮੋਢਾ ਟੱਪੇਂਗੇ। ਜਦੋਂ ਸ਼ਮੋ ਦਾ ਕਿਸੇ ਤਰ੍ਹਾਂ ਮੋਢਾ ਪੱਟੇਂਗੀ, ਇਹਦਾ ਰਲਿਆ ਮੁਕਾਵੇਂਗੀ ਤੇ ਮੇਰੇ ਕਾਲਜੇ ਠੰਡ ਪਏਗੀ। ਸ਼ਾਦੋ ਫਕੀਰਨੀ ਨੇ ਆਪਣੇ ਅੰਦਰ ਦੀ ਚੜੇਲ ਤੇ ਸਿਰ ਦੇ ਜਿੰਨ ਨੂੰ ਵਾਜਾਂ ਮਾਰੀਆਂ। ਥੋੜ੍ਹਾ ਕੁ ਚਿਰ ਮੱਥਾ ਫੜ ਕੇ ਬੈਠੀ ਤੇ ਮਤਾ ਪਕਾ ਲਿਆ। ਉਸ ਆਖਿਆ, ਜ਼ਬੈਦਾ ਬੀਬੀ ਕੰਮ ਹੋ ਜਾਏਗਾ, ਪਰ ਥੋੜ੍ਹੀ ਜਿਹੀ ਬਦਨਾਮੀ ਝੱਲਣੀ ਪਏਗੀ। ਕਿਉਂ ਜੇ ਸ਼ਮੋ ਦਾ ਕੋਈ ਯਾਰ ਲੱਭਣਾ ਪਏਗਾ ਤੇ ਉਹਦੀ ਬਦਨਾਮੀ ਦੀ ਡੈਣੀ ਆਰਫ ਨੂੰ ਡਰਾ ਕੇ ਸ਼ਮੋ ਕੋਲੋਂ ਨਸਾ ਸਕਦੀ ਏ। ਜ਼ਬੈਦਾ ਨੇ ਆਖਿਆ, ਕੋਈ ਵਹਿਮ ਨਾ ਕਰ, ਅੱਗੇ ਕਿਹੜੀਆਂ ਨੇਕ ਨਾਮੀਆਂ ਨੇ ਸਾਨੂੰ ਸ਼ਮੋ ਕੋਲੋਂ ਮੇਰੇ ਭਰਾ ਦੀ ਧੀ ਅਜੇ ਤੀਕ ਆਰਿਫ ਦੀ ਉਡੀਕ 'ਚ ਧਰਨਾ ਮਾਰ ਕੇ ਬੈਠੀ ਹੋਈ ਏ ਅਤੇ 3 ਮੁਰੱਬੇ ਭੋਏ ਵੀ ਵੱਡ ਵੱਡ ਖਾਂਦੀ ਏ। ਸ਼ਾਦੋ ਨੇ 100-100 ਦਾ ਪਾਂਜਾ ਗਲਮੇ ਥੱਲੇ ਕੀਤਾ ਅਤੇ ਸਿੱਧੀ ਠੇਕੇਦਾਰ ਫਲਕ ਸ਼ੇਰ ਦੇ ਪੁੱਤ ਨਾਦਰ ਵੱਲ ਚਲੀ ਗਈ। ਨਾਦਰ ਨੇ ਆਪਣੇ ਕਾਲਰ ਛੰਡ ਕੇ ਸ਼ਾਦੋ ਵੱਲ ਵੇਖਿਆ, ਮੁੱਛਾਂ 'ਚ ਖਚਰਾ ਜਿਹਾ ਹਾਸਾ ਖਿਡਾਇਆ। ਸ਼ਾਦੋ ਨੇ ਆਖਿਆ, ਲੈ ਨਾਦਰ ਖਾਂ, ਮੈਨੂੰ ਇੰਝ ਲੱਗਦਾ ਮੈਂ ਅੱਜ ਤੇਰੀ ਰੀਝ ਲਾਉਣ ਜੋਗੀ ਹੋ ਗਈ ਹਾਂ। ਗੱਲ ਕਰ, ਸ਼ਮੋ ਦਾ ਫੋੜਾ ਫਿਸ ਗਿਆ ਈ ਕਿ ਅਜੇ ਵੀ ਰਿਸ਼ਤਾ ਰਹਿੰਦਾ ਏ? ਕਾਹਨੂੰ ਸੂਲਾਂ ਚੋਂ ਬਣੀ ਏ ਸ਼ਾਦੋ, ਸਾਡੇ ਪੁਰਾਣੇ ਫੱਟ ਤੇ, ਸਾਨੂੰ ਤੇ ਅੱਗੇ ਹੀ ਸ਼ਮੋ ਨੇ ਦੁਗਾੜਾ ਮਾਰ ਕੇ ਆਰਫ ਦੀ ਬਾਂਹ ਫੜ ਲਈ ਸੀ, ਹੁਣ ਤੂੰ ਕਾਹਨੂੰ ਪੁਰਾਣਿਆਂ ਫੱਟਾਂ ਤੇ ਲੂਣ ਧੂੜਨ ਆ ਗਈ ਏ? ਸ਼ਮੋ ਨੂੰ ਭੁੱਲਣ ਵਾਸਤੇ ਤੇ ਰੋਜ਼ ਆਪਣੇ ਆਪ ਨੂੰ ਭੁਲਾਉਣਾ ਪੈਂਦਾ ਏ, ਕਦੀ ਬੋਤਲ 'ਚ ਵੜ ਕੇ ਤੇ ਕਦੀ ਆਪਣੀ ਬਾਂਹ ਆਪੇ ਫੜ ਕੇ। ਅੱਛਾ ਅੱਛਾ, ਹੁਣ ਬਹੁਤੀਆਂ ਗੱਲਾਂ ਦਾ ਵੇਲਾ ਨਹੀਂ, ਸ਼ਾਦੋ ਨੇ ਆਖਿਆ, ਤੂੰ ਨਾਦਰ ਖਾਂ ਤਿਆਰ ਰਹੀ, ਮੈਂ ਕਿਸੇ ਦਿਨ ਵੀ ਚੰਗਾ ਜਿਹਾ ਸੁਨੇਹਾ ਤੇਰੇ ਲਈ ਲੈ ਕੇ ਆਉਣ ਵਾਲੀ ਹਾਂ। ਨਾਦਰ ਖਾਂ ਨੇ ਆਖਿਆ, ਪਰ ਸ਼ਾਦੋ ਇਹ ਹੋ ਕਿਵੇਂ ਸਕਦਾ? ਸ਼ਾਦੋ ਨੇ ਆਖਿਆ, ਨਾਦਰ ਖਾਂ ਅੰਬ ਖਾਈ ਦੇ ਨੇ, ਗਿਟਕਾਂ ਨਹੀਂ ਗਿਣੀ ਦੀਆਂ। ਨਾਦਰ ਖਾਂ ਨੇ ਨੋਟ ਵੀ ਫੜ ਲਏ, ਫੜ ਕੇ ਸ਼ਾਦੋ ਨੇ ਗਲਮੇ ਤੋਂ ਥੱਲੇ ਕਰ ਲਏ ਤੇ ਚਲੀ ਗਈ। ਰੱਖੀ ਆਪਣੀ ਧੀ ਸ਼ਮੋ ਨੂੰ ਹਕੀਮ ਕੋਲੋਂ ਲੈ ਕੇ ਆਉਂਦੀ ਹੋਈ ਸ਼ਾਦੋ ਫਕੀਰਨੀ ਨੂੰ ਮਸੀਤ ਦੀ ਨੁੱਕਰ 'ਤੇ ਮਿਲੀ। ਸ਼ਾਦੋ ਨੇ ਸ਼ਮੋ ਦੇ ਸਿਰ 'ਤੇ ਪਿਆਰ ਦੇ ਕੇ ਆਖਿਆ, ਹਾਏ ਹਾਏ ਮਾਂ ਮਰੇ, ਕਿਆ ਪੂਣੀ ਵਰਗਾ ਰੰਗ ਹੋ ਗਿਆ ਹੈ ਮੇਰੀ ਧੀ ਦਾ,
नहीं रखिए इन विचारी नू और की। रखी ने आख्या साधु मेरी धी ते मेरी ते धी आ मैं आनी हाँ रब इनू कोई जी दे दे ते दा वसेबा हो जाए ते यशोदी चौधरियां दे घर आरिफ की सुहाणी बन के ही हयाती लंघा लाए। साधु ने परले पासे मूंह करके अपने लीड़े नाल अथरू पूंजे ते आख्या नहीं रखिए मैं तेरी भैन अर्गी गुआंढण सा तू मेरे नाल ही गल करदी क्यों संगदी रही है। ये वलायती डॉक्टर नू कादा पता हुंदा है उन्हां नू ते इन्ना भी पता इन्ना ही पता हुंदा है भी डोले विच सूआ चोक के 5 रुपये छिलणे ने। अखे उन्हां ने आख दिता कि शमो घर जी नहीं जमना वो कोई औलिया जां कोई रब ने। अल्लाह दे बंदियां दे हाथ ही बड़े लम्मे हुंदे ने। लै मैं अज 2 लख हज़ारे साईं बरकतुल्ला कोल जानी हाँ ते तू वेखदी नहीं की बनता है। ओदी ते बद्दी नहीं छुटदी कीती नहीं मुड़दी ती आखी नहीं टलदी। नहीं जा मेरी भैणी अज ही जा खौरे तेरे हथों ही रब सच्चा ढो ला देवे। रखी ने लेलड़ी कढ के आख्या किराए लई शमो नू 10 रुपये फड़ाए ते शादो ने गलमे दे थले कर लाए। अगले दिहाड़े शादो ने शमो दे खब्बे डोले नू तवीत बन के आख्या एस महीने की पहली जुमे रात नू तारियां दी छावें नंगे पैरी सिरों पैरों ला के इक्को ही काली चादर दी बुकल मार के घरों निकलना है। कोई मर्द जां जनानी मत्थे ना लगे नेरी रात अनेरे चे साई बरकत उल्ला दी दम पड़ी दात्री लैके जाना है ते तकिए शाह कमाल दे जाके 7 मुठा सरकड़ा वड के उदी कबर ते रखना है। शमो ये कुछ सुन के डरी पर शादो ते रखी ने आख्या धीए सुनिया नहीं तू आखते ने घोड़िया मर्दा कम पैण वल्ले अज सां सां कर दी नेरी रात औलाद की आस च तारियां दी छावें जरूरतां दी मारी शमो तकीए शाह कमाल वल तुर पई। तकीए कोल पुज के उन्हें सरकड़े नू हथ पाया ही सी ते कोई टुरदा होया परछावां दिसिया। शमो ने चीक मारी ते नस पई पिछों किसी ने किसी नू पिस्तौल दा फायर मारिया एक होर चीक निकली एक लाश भोए ते डिगी। दूजे दिन पिंड दे नेड़े लोकां ने अद्धी कजी हुई बेसुरत शमो नू वेख्या। नादर खां दे कतल विच चौधरी आरफ ने अपनी गिरफ्तारी आप दित्ती। रखी दे बयानां ते शादू फकीरनी जदों पुलिस ने चौधरी आरफ दे नाल ही टांगे च बिठाई ते आरिफ ने अपने प्यो चौधरी हाकम अगे अखीरी फरियाद कीती कि इस जनानी नू मेरी अखां तों परां करवा दिओ। शमो नू सुरत आई ते चंगी तरह बेसुरत हो चुकी सी। उन्हें अपनी चादर भी उत्तों ला दित्ती ते जमाने की हर शै की परवाह मुक गई। वह हसती रही ते लीड़े पाड़ती रही उहदी छोटी भैण उहदे नाल नाल फिरदी ते उहनू ढकदी रहिंदी सी। शमो रोज पैलियां च जाके चीच वोटियां इकट्ठियां करदी ते झोली भर के घर लियांदी। उहदी माँ उहदे सौण ते फिर उहनां चीच वोटियां नू पैलियां च सुट आउंदी। शमो रोज रोज सवेरे उठ के हसदी ते आखदी सारियां ही व्याहियां गईयां ने मैं सारियां नू सूहे लीड़े पाए सन आरिफ आखेगा ते मैं भी वोटी बनांगी मैं भी काका खिडाऊंगी। अज सारा पिंड चौधरी हाकम अली दे घर वल दौड़िया जांदा सी। हाकम अली नू दस दिता सी वो अपने नौकर दे मोढ़े ते हाथ रख के अपने बूहे ते आ गया सी। उहनू हुण अखां तों नहीं सी दिसदा उहदियां धीआं ते जबैदां उहदे गल लग के वैण पाण लगियां होईयां सन। शमो चीच वोटियां दी झोली भर के लियाई ते घर कोई नहीं सी। लोकां नू चौधरी हाकम दे घर वल नसदियां वेखे उह वी दौड़ी। चौधरी हाकम दे विहड़े दे विच घर इक मंजी ते कोई अखां मिट्टी पिया सी। पुलिस उहनू वारसां दे हवाले कर गई सी। लोकां दी भीड़ चीर के शमो मंजी दे कोल अपड़ के वेख्या वेख्या है ना आरिफ तैनूं आख्या सी ना छेती आई वेख किन्नियां सारियां वोटियां मैं तेरे लई लै के आई हां। शमो ने सारियां चीच वोटियां उहदे उत्ते खिलार दित्तियां। किसी ने चादर झाड़ी ते उह सारियां लोकां दे पैरां थले आ के मिधियां गईयां। शमो मरिया हुईयां चीच वोटियां झोली च पा के रोंदी हुई चौधरी आरिफ दे विहड़े चों निकल गई ते उहनूं फिर कदे किसी ने कदी नहीं सी वेख्या। धन्नवाद। अमीन मलिक दी पुस्तक गुंगी त्री दी अगली कहानी है बुक्कल। अजे वह निका ही सी जदों उहदे प्यो नूं वड्डी मसीतों जवाबा हो गया। होना तो नहीं सी पर उहदे संग च फोड़ा होण करके आवाज पाटण लग पई ते लोकां आख्या हुण ते मियां सुभान उल्ला गल्लां ही करदा है
ਮਿੰਬਰ ਤੇ ਖਲੋ ਕੇ ਇਹਦਾ ਫਾਇਦਾ ਕੀ ਏ, ਹੇਕ ਤੇ ਇਹਦੀ ਖਰਾਬ ਹੋ ਗਈ ਏ। ਹੇਕ ਲਾ ਕੇ ਸ਼ੇਅਰ ਪੜ੍ਹਨ ਤੋਂ ਬਿਨਾਂ ਮੌਲਵੀ ਕਿਹੜੇ ਕੰਮ ਦਾ ਰਹਿ ਜਾਂਦਾ ਏ। ਮਸੀਤ ਪ੍ਰਧਾਨ ਨੇ ਆਖਿਆ, ਵੇਖੋ ਮੀਆਂ ਸੁਭਾਨਿਆ, ਹੁਣ ਤੂੰ ਰਸੀਲਾ ਨਹੀਂ ਰਿਹਾ ਤੇ ਸਾਰੇ ਇਕੱਠ ਨੇ ਮਤਾ ਪਕਾਇਆ ਏ ਵੀ ਤੂੰ ਹੁਣ ਮਸੀਤ ਛੱਡ ਦੇ, ਤੇਰੇ ਪੱਲੇ ਕੁਝ ਨਹੀਂ ਰਿਹਾ। ਤੂੰ ਜਦੋਂ ਰਾਹ ਲਾਉਣਾ ਏ ਤੇ ਹਾਰ ਜਾਣਾ ਏ, ਤੈਨੂੰ ਹਾੜੀ ਸੋਹਣੀ ਤੇ ਸਰਦਾ ਬਣਦਾ ਦਿੰਦੇ ਰਵਾਂਗੇ, ਘਾਬਰੀ ਨਾ। ਇੰਜ ਉਹਦਾ ਪਿਓ ਮਸੀਤੋਂ ਆਪਣੀਆਂ ਕਿਤਾਬਾਂ ਚੁੱਕ ਲਿਆਇਆ। ਉਹਨੂੰ ਇੰਨੀ ਸੁਰਤ ਨਹੀਂ ਸੀ, ਉਹ ਅਜੇ ਵੀ ਆਪਣੀ ਬੇਬੇ ਕੋਲੋਂ ਲੂਚਾ, ਲੰਗਾਠ, ਮਾਲਟੇ ਦੀਆਂ ਫਾੜੀਆਂ, ਕੇਲੇ ਦੀ ਡੱਕੀ, ਗਨੇਰੀਆਂ ਅਤੇ ਹਦਵਾਣੇ ਦਾ ਟੋਟਾ ਮੰਗਦਾ ਰਹਿੰਦਾ ਸੀ। ਹਰ ਜੁੰਮੇ ਰਾਤ ਨੂੰ ਜਾਂ ਕਿਸੇ ਮੌਤ ਮਿਰਗ ਤੋਂ ਉਹਦਾ ਪਿਓ ਫਲ ਫਰੂਟ ਦਾ ਭਾਣ ਲਿਆਉਂਦਾ ਹੁੰਦਾ ਸੀ। ਇਹ ਸਾਰਾ ਕੁਝ ਕਾਹਦੇ ਲਈ ਬੰਦ ਹੋ ਗਿਆ ਸੀ, ਉਹਨੂੰ ਕੁਝ ਪਤਾ ਨਹੀਂ ਸੀ। ਇੱਕ ਦਿਨ ਉਹਨੂੰ ਇਸ ਦੀ ਗੱਲ ਤੋਂ ਕੋਟਾਪਾ ਵੀ ਚੜ੍ਹਿਆ ਵੀ ਲੋਕਾਂ ਮਸੀਤ ਦੇ ਲਾਗੇ ਨਹੀਂ ਲੱਗਣ ਦਿੰਦੇ ਅਤੇ ਤੈਨੂੰ ਕਿੱਥੇ ਕਿੱਥੋਂ ਇਹ ਬਾਗਾਂ ਦੇ ਮੇਵੇ, ਹੁਣ ਤਾਂ ਕਦੇ ਛੁਹਾਰੇ ਅਤੇ ਗਿਰੀ ਦਾ ਖੋਪਾ ਵੀ ਘਰ ਨਹੀਂ ਸੀ ਆਉਂਦਾ। ਨਿਕਾਹ ਵੀ ਨਵਾਂ ਮੌਲਵੀ ਪੜ੍ਹਾਉਂਦਾ ਸੀ, ਉਹਦੇ ਪਿਓ ਨੇ ਨਿਕਾਹਾਂ ਦਾ ਹੱਕ ਵੀ ਜਿਤਾਇਆ ਸੀ, ਪਰ ਰਸੀਲੀ ਆਵਾਜ਼ ਵਾਲੇ ਮੌਲਵੀ ਨੇ ਆਖਿਆ ਸੀ ਹਦੀਸ ਵਿੱਚ ਜਿਹੜਾ ਜਮਾਤ ਜੁੰਮਾ ਪੜ੍ਹਾਵੇ ਉਹੀ ਨਿਕਾਹ ਪੜ੍ਹਾ ਸਕਦਾ ਏ। ਵੇਲਾ ਇੰਜ ਦਾ ਹੁੰਦਾ ਗਿਆ ਅਤੇ ਮੀਆਂ ਸੁਭਾਨ ਉੱਲਾ ਦਾ ਪੁੱਤ ਰੌਣਕ ਉੱਲਾ ਫਲ ਖਾਂਦਾ ਖਾਂਦਾ ਰੋਟੀਆਂ ਵੀ ਜਾਂਦਾ ਰਿਹਾ। ਇੱਕ ਦਿਨ ਮੀਆਂ ਸੁਭਾਨ ਉੱਲਾ ਨੇ ਆਪਣੀ ਜਨਾਨੀ ਨੂੰ ਆਖਿਆ, ਇਹ ਰੌਣਕ ਉੱਲਾ ਸਕੂਲੇ ਜਾ ਕੇ ਕਾਹਦੇ ਲਈ ਵੇਲਾ ਨਾਸ ਕਰੀ ਜਾਂਦਾ ਏ, ਇਸਲਾਮੀ ਤਾਲੀਮ ਵਾਸਤੇ ਇਹਨੂੰ ਕਿਉਂ ਨਾ ਚਾਂਦੀ ਸ਼ਾਹ ਦੇ ਦਰਸ 'ਚ ਦਾਖਲ ਕਰ ਦੇਈਏ। ਉਹ ਵਾਹ ਵਾਹ ਤੱਤੀ ਹੋਈ ਅਤੇ ਆਖਿਆ, ਤੁਸਾਂ ਆਪਣਾ ਹਾਲ ਵੇਖ ਹੀ ਲਿਆ ਨਾ, ਆਵਾਜ਼ ਹੀ ਜ਼ਰਾ ਖਰਾਬ ਹੋਈ ਸੀ, ਤੁਹਾਡਾ ਇਲਮ ਤਾਂ ਨਹੀਂ ਸੀ, ਗਲ ਸੜ ਗਿਆ, ਲੋਕਾਂ ਅੰਤਰ ਜਾਣਿਆ ਤੁਹਾਨੂੰ ਮਸੀਹ ਤੋਂ ਇੰਜ ਕੱਢ ਦਿੱਤਾ ਜਿਵੇਂ ਖੁਰਕ ਪਿਆ ਕੁੱਤਾ। ਮੈਂ ਆਪਣੇ ਪੁੱਤ ਨੂੰ ਸਕੂਲੇ ਘੱਲਾਂਗੀ, ਉਹ ਉਰਦੂ ਅੰਗਰੇਜ਼ੀ ਪੜ੍ਹੇਗਾ ਅਤੇ ਦੁਨੀਆਂ ਦੀ ਲੋਹ ਲੱਗੇਗੀ, ਅਤੇ ਨਾਲ ਮੀਆਂ ਜੀ ਮੇਰਾ ਇਹ ਸੁਪਨਾ ਹੈ ਕਿ ਮੇਰਾ ਪੁੱਤ ਇੰਨਾ ਪੜ੍ਹੇ ਕਿ ਉਹ ਕਲਰਕ ਲੱਗੇ। ਜਦੋਂ ਬਸ਼ੀਰਾਂ ਖਰਾਸ ਵਾਲੀ ਦਾ ਮੁੰਡਾ ਹੈੱਡ ਕਲਰਕ ਆਉਂਦਾ ਹੈ ਅਤੇ ਉਹਨੂੰ ਵੇਖ ਕੇ ਮੇਰਾ ਵੀ ਜੀ ਕਰਦਾ ਹੈ, ਕਿਹੜਾ ਦਿਹਾੜ ਹੋਏਗਾ ਮੇਰਾ ਪੁੱਤ ਵੀ ਇਸ ਤਰ੍ਹਾਂ ਹੀ ਸਿਰ 'ਤੇ ਛੱਜੇ ਵਾਲੀ ਟੋਪੀ ਪਾ ਕੇ ਪਿੰਡ ਆਵੇ। ਮੀਆਂ ਸੁਭਾਨ ਉੱਲਾ ਸਾਰੀਆਂ ਗੱਲਾਂ ਸੁਣਦਾ ਰਿਹਾ ਅਤੇ ਆਪਣੀ ਜਨਾਨੀ ਦੀ ਪਤਲੀ ਮੱਤ ਵੇਖ ਕੇ ਹੱਸ ਪਿਆ। ਉਹਨੇ ਆਖਿਆ, ਇੱਧਰ ਆ ਕਨੀਜ਼ ਬੇਗਮ, ਮੇਰੇ ਕੋਲ ਆ ਕੇ ਬਹਿ, ਤੈਨੂੰ ਮੈਂ ਦੱਸਾਂ ਵੀ ਹੈੱਡ ਕਲਰਕ ਅਤੇ ਮਸੀਤ ਦਾ ਇੰਚਾਰਜ ਕੀ ਹੁੰਦਾ ਹੈ। ਤੂੰ ਦਰਅਸਲ ਲਿਖੀ ਪੜ੍ਹੀ ਨਹੀਂ, ਇਸ ਲਈ ਤੈਨੂੰ ਨਹੀਂ ਪਤਾ ਸਾਡੇ ਮੁੰਡੇ ਦਾ ਕਿਹੜੇ ਕੰਮ 'ਚ ਫਾਇਦਾ ਹੈ। ਜ਼ਰਾ ਬਣਾ ਕੇ ਗੌਹ ਕਰ ਅਤੇ ਗੌਲ ਕੇ ਵੇਖ, ਜਦੋਂ ਦੀ ਵਿਆਹੀ ਆਈ ਹੈ ਘਰ 'ਚੋਂ ਕੋਈ ਰੱਬ ਦੀ ਨਿਆਮਤ ਮੁੱਕੀ ਹੈ? ਇੱਕ ਚਿੜੀਆਂ ਦਾ ਦੁੱਧ ਹੀ ਨਹੀਂ ਸੀ, ਗਿਰੀਆਂ ਛੁਹਾਰੇ ਮਖਾਣੇ ਜ਼ਰਦੇ ਅਤੇ ਫਲ ਫਰੂਟ ਢੇਰਾਂ ਦੇ ਢੇਰ ਆਉਂਦੇ ਰਹੇ ਨੇ। ਇਹ ਜਿਹੜੇ ਹੈੱਡ ਕਲਰਕ ਤੂੰ ਲਈ ਫਿਰਨੀ ਹੈ, ਇਹ ਵਿਚਾਰੇ ਤਾਂ ਮੇਰੇ ਅੱਗੇ ਪਿੱਛੇ ਫਿਰਦੇ ਸਨ। ਕੀ ਹੋਇਆ ਜੇ ਅੱਜ ਭਾਣਾ ਵਰਤ ਗਿਆ ਤਾਂ ਮੈਂ ਤੈਨੂੰ ਅਜੇ ਵੀ ਇਹੀ ਆਖਾਂਗਾ ਵੀ ਰੌਣਕ ਉੱਲਾ ਨੂੰ ਚਾਂਦੀ ਸ਼ਾਹ ਦੇ ਦਰਸ਼ 'ਚ ਘੱਲ ਦੇ, ਉਹ ਕੋਈ ਕੰਮ ਦਾ ਇਲਮ ਸਿੱਖ ਕੇ ਕਿਸੇ ਭਾਰੇ ਕੰਮ ਤੋਂ ਬਚ ਜਾਏ। ਕਮਲੀਏ, ਉਹਨੂੰ ਕੋਈ ਕੰਮ ਦਾ ਕੰਮ ਸਿਖਾ ਜਿਹੜਾ ਕੰਮ ਕੀਤੇ ਉਹ ਬਿਨਾਂ ਉਹਦੇ ਕੰਮ ਆਵੇ। ਵੇਖ ਲਈ ਇੱਕ ਦਿਨ ਹੈੱਡ ਕਲਰਕ ਰੌਣਕ ਉੱਲਾ ਦੇ ਅੱਗੇ ਪਿੱਛੇ ਫਿਰਨਗੇ, ਸਗੋਂ ਫੇਰੀਆਂ ਲਾਣਗੇ। ਤੇਰਾ ਪੁੱਤ ਮੂੰਹ ਮੱਥੇ ਲੱਗਦਾ ਏ, ਗੱਲ ਕੱਥ ਵੀ ਕਰ ਲੈਂਦਾ ਏ, ਚਿੱਟੇ ਰੰਗ ਉੱਤੇ ਦਾੜੀ ਦਾ ਨੂਰ ਉਹਦੇ ਮੂੰਹ 'ਤੇ ਜਦੋਂ ਚਮਕਾਰੇ ਮਾਰੇਗਾ ਇਹਦੀਆਂ ਧੁੰਮਾਂ ਬਹਿ ਜਾਣਗੀਆਂ। ਕਨੀਜ਼ ਬੇਗਮ ਨੇ ਮੀਆਂ ਸੁਭਾਨ ਉੱਲਾ ਦੀ ਆਵਾਜ਼ ਸੁਣ ਕੇ ਹਥਿਆਰ ਸੁੱਟ ਦਿੱਤੇ, ਪਰ ਉਹ ਹੁਣ ਦੂਜੇ ਵਹਿਮ 'ਚ ਪੈ ਗਈ ਸੀ। ਉਸ ਆਖਿਆ, ਮੀਆਂ ਜੀ ਗੱਲਾਂ ਤਾਂ ਤੁਹਾਡੀਆਂ ਖਰੀਆਂ ਨੇ, ਪਰ ਇਹ ਗੱਲ ਮੈਨੂੰ ਅੰਦਰੋਂ ਵੱਢਦੀ ਏ ਵੀ ਮੌਲਵੀਆਂ ਨੂੰ ਹਾਈ ਮਾਈ ਕੋਈ ਸਾਕ ਨਹੀਂ ਦਿੰਦਾ। ਮੇਰਾ ਇੱਕੋ ਇੱਕ ਰੌਣਕ ਉੱਲਾ ਏ, ਪਿਛਲੀ ਉਮਰੇ ਰੱਬ ਨੇ ਸਾਨੂੰ ਪੁੱਤ ਦਿੱਤਾ ਏ, ਅਤੇ ਜੇ ਛੜਾ ਛਾਂਟ ਹੀ ਰਹਿ ਕੇ ਲੋਕਾਂ ਦੇ ਖਤਮ ਦਿੰਦਾ ਦਿੰਦਾ ਖਤਮ ਹੋ ਗਿਆ ਤਾਂ ਸਾਡਾ ਬੀਮਾਰ ਹੋ ਜਾਏਗਾ। ਬਸ ਇੰਨੀ ਕੁ ਗੱਲ ਕਾਲਜੇ 'ਤੇ ਘੇਰ ਪਾਉਂਦੀ। ਮੀਆਂ ਸੁਭਾਨ ਉੱਲਾ ਉੱਠ ਕੇ ਬਹਿ ਗਿਆ ਅਤੇ ਆਖਣ ਲੱਗਾ, ਵੇਖ ਕਨੀਜ਼ ਬੇਗਮ, ਤੂੰ ਤਕਵਾ ਛੱਡ ਬੈਠੀ ਏ, ਅੱਲਾ ਤਾਲਾ ਇਸ ਗੱਲ ਨੂੰ ਨਾਪਸੰਦ ਫਰਮਾਉਂਦਾ ਏ। ਤੇਰਾ ਪੁੱਤ ਰੌਣਕ ਉੱਲਾ ਚਾਂਦੀ ਸ਼ਾਹ ਦੇ ਦਰਸ ਵਿੱਚੋਂ ਪੱਕ ਪਕਾ ਕੇ ਨਿਕਲੇਗਾ, ਉਹ ਦੁਨੀਆਂ ਅਤੇ ਦੀਨ ਦੋਹਾਂ ਨੂੰ ਉਂਗਲਾਂ 'ਤੇ ਖਿਡਾਵੇਗਾ ਇਨਸ਼ਾ ਅੱਲਾ। ਜ਼ਰਾ ਸੋਚ ਤੇ ਸਹੀ, ਤੇਰੇ ਪਿਓ ਨੇ ਤੇਰਾ ਰਿਸ਼ਤਾ ਮੈਨੂੰ ਦੇਣ ਲੱਗਿਆਂ ਕੀ ਵੇਖਿਆ ਸੀ? ਮੇਰਾ ਇਲਮ, ਬਿਆਨ ਅਤੇ ਅਲਹਾਨ, ਆਖਰ ਰੌਣਕ ਉੱਲਾ ਮੇਰਾ ਪੁੱਤ ਏ। ਬੱਲੇ ਦਾ ਬੱਲਾ ਨਾ ਹੋਵੇ ਤਾਂ ਮੱਥੇ ਫੁੱਲੀ ਜ਼ਰੂਰ ਹੁੰਦੀ ਏ। ਕਮਲੀਏ, ਉਹ ਮੇਰਾ ਪੁੱਤ ਏ, ਗੋਸ਼ਤ ਅਤੇ ਸੜਿਆ ਵੀ ਦਾਲੋਂ ਚੰਗਾ ਹੁੰਦਾ ਏ,
ਵੱਡੇ ਭਾਂਡੇ ਦੀ ਤੇ ਘਰੋੜੀ ਨਹੀਂ ਮਾਣ। ਰੌਣਕੁੱਲਾ ਨੂੰ ਸਕੂਲੋਂ ਹਟਾ ਕੇ ਚਾਂਦੀ ਸ਼ਾਹ ਦੇ ਦਰਸ ਵਿੱਚ ਪਾ ਦਿੱਤਾ ਗਿਆ। ਉੱਥੇ ਖਾਂਦਾ ਪੀਂਦਾ ਤੇ ਉੱਥੇ ਹੀ ਸੌਂਦਾ। ਤਕਾਲਾਂ ਨੂੰ ਵੱਖਰਿਆਂ ਵੱਖਰਿਆਂ ਮਹੱਲਿਆਂ 'ਚ ਜਾ ਕੇ ਉਹ ਘਰ ਘਰ ਇੰਨਾ ਹੀ ਆਖਦਾ ਸੀ, ਤਾਲੇਬਾਨ ਜੀ ਰੋਟੀ ਦੇ ਦਿਓ। ਤਰ੍ਹਾਂ ਤਰ੍ਹਾਂ ਦੇ ਸਲੂਣੇ ਅਤੇ ਰੋਟੀਆਂ ਚੰਗੀਆਂ ਲੱਗੀਆਂ। ਉਹ ਬਸ ਇੱਕ ਛੜਿਆਂ ਦੇ ਘਰ ਨਹੀਂ ਸੀ ਜਾਂਦਾ ਹੁੰਦਾ, ਆਉਂਦਾ ਸੀ ਅੰਦਰ ਸੱਦ ਕੇ ਉਹ ਗੱਲਾਂ ਪੁੱਟਦੇ ਨੇ, ਹੋਰਨਾਂ ਮੁੰਡਿਆਂ ਨਾਲ ਰਲ ਮਿਲ ਗਿਆ। ਰਾਤ ਨੂੰ ਚਾਂਦੀ ਸ਼ਾਹ ਦੀਆਂ ਲੱਤਾਂ ਘੁੱਟ ਕੇ ਵਿਹਲੇ ਹੋ ਜਾਂਦੇ ਸਨ ਅਤੇ ਕਦੀ ਕਦੀ ਦਰਸ ਦੀ ਕੰਧ ਟੱਪ ਕੇ ਆਖਰੀ ਸ਼ੋਅ ਵੀ ਵੇਖ ਕੇ ਚੁੱਪ ਚੁਪੀਤੇ ਆ ਕੇ ਬਿਸਤਰਿਆਂ 'ਚ ਵੜ ਜਾਂਦੇ। ਰੌਣਕੁੱਲਾ ਨੇ ਨਿੰਮੀ ਦੀ ਫਿਲਮ ਕਦੀ ਨਹੀਂ ਸੀ ਛੱਡੀ। ਚਾਂਦੀ ਸ਼ਾਹ ਦੇ ਦਰਸ ਵਿੱਚ ਪੜ੍ਹਦੇ ਪੜ੍ਹਦੇ ਉਹ ਸਾਰੇ ਇੱਕ ਦਿਨ ਮੌਲਵੀ ਬਣ ਗਏ, ਆਪਣੀਆਂ ਆਪਣੀਆਂ ਮਸੀਤਾਂ ਮੰਨ ਲਈਆਂ। ਚਾਂਦੀ ਸ਼ਾਹ ਦੇ ਦਿੱਤੇ ਸਰਟੀਫਿਕੇਟ ਫਰੇਮ ਕਰਵਾ ਕੇ ਉਹਨਾਂ ਆਪਣੀ ਆਪਣੀ ਮਸੀਤ 'ਚ ਲਮਕਾ ਦਿੱਤੇ। ਸਿਹਤ ਚੰਗੀ ਸੀ, ਲਵੀ ਦਾੜੀ ਅਤੇ ਸਿਰ ਉੱਤੇ ਕਾਲੇ ਸ਼ਾਹ ਪਟੇ ਸਨ। ਆਵਾਜ਼ ਵਿੱਚ ਗਰਜ਼ ਅਤੇ ਲਚਕ ਸੀ, ਬੜੇ ਸ਼ੇਰ ਮੂੰਹ ਜ਼ਬਾਨੀ ਯਾਦ ਸਨ। ਰੌਣਕੁੱਲਾ ਦਾ ਨਾਂ ਉੱਚਿਆਂ ਉੱਚਿਆਂ 'ਚ ਆਉਣ ਲੱਗ ਪਿਆ। ਵਾਸਤੇ ਤਕਰੀਰਾਂ ਵਾਸਤੇ ਦੂਜਿਆਂ ਸ਼ਹਿਰਾਂ 'ਚੋਂ ਸੱਦੇ ਆਉਣ ਲੱਗ ਪਏ, ਆਉਣ ਜਾਣ ਦਾ ਕਿਰਾਇਆ ਅਤੇ ਫੀਸ ਮਿਲਣ ਲੱਗ ਪਈ। ਕੁਝ ਚਿਰਾਂ ਪਿੱਛੋਂ ਉਹਨੇ ਆਪਣੀ ਫੀਸ ਵੀ ਵਧਾ ਦਿੱਤੀ ਅਤੇ ਕਈ ਕਈ ਥਾਵਾਂ 'ਤੇ ਉਹ ਜਹਾਜ਼ ਉੱਤੇ ਜਾਣ ਲੱਗ ਪਿਆ। ਆਪਣੇ ਪਿੰਡ 'ਚ ਉਹਦਾ ਬੜਾ ਵਜਕਾ ਸੀ, ਮਾੜੇ ਮੋਟੇ ਘਰ 'ਚ ਨਾ ਉਹ ਖਤਮ ਪੜ੍ਹਦਾ ਅਤੇ ਨਾ ਹੀ ਗਰੀਬ ਦੇ ਬਾਲ ਦੇ ਕੰਨ 'ਚ ਬਾਂਗ ਦੇਣ ਜਾਂਦਾ ਸੀ। ਇੱਕ ਦੋ ਵੇਰਾਂ ਰੇਡੀਓ ਤੋਂ ਉਹਦੀ ਆਵਾਜ਼ ਵੀ ਸੁਣਾਈ ਗਈ ਅਤੇ ਉਹਨੇ ਆਪਣੇ ਪਿਓ ਨੂੰ ਆਖਿਆ, ਸਾਨੂੰ ਹੁਣ ਕਿਸੇ ਵੱਡੇ ਸ਼ਹਿਰ 'ਚ ਰਹਿਣਾ ਚਾਹੀਦਾ ਹੈ, ਇਹ ਪਿੰਡ ਮੇਰੇ ਲਈ ਹੁਣ ਨਿੱਕਾ ਪੈਂਦਾ ਹੈ। ਜਦੋਂ ਉਹਨੇ ਵੱਡੀ ਸਾਰੀ ਰਕਮ ਲੈ ਕੇ ਹਕੂਮਤ ਦੇ ਖਿਲਾਫ ਤਕਰੀਰ ਕੀਤੀ ਅਤੇ ਉਹਨੂੰ ਬੜੀਆਂ ਬੜੀਆਂ ਥਾਵਾਂ ਤੋਂ ਸੱਦੇ ਆਏ। ਆਪਣੇ ਪਿੰਡ ਦੀ ਮਸੀਤ ਉਹਨੂੰ ਐਵੇਂ ਮਲਵਾਣਿਆਂ ਦੀ ਮਸੀਤ ਲੱਗਣ ਲੱਗ ਪਈ। ਆਲਮਾਂ ਵਾਸਤੇ ਇਸ ਮਸੀਤ 'ਚ ਰਹਿਣਾ ਹੱਤਕ ਸੀ, ਪਰ ਉਹਦੀ ਮਾਂ ਨੇ ਆਖਿਆ ਸੀ, ਵੇਖ ਪੁੱਤ ਅਸੀਂ ਦੋਵੇਂ ਤੇਰੀ ਆਸ 'ਤੇ ਜਿਉਂਦੇ ਹਾਂ ਅਤੇ ਅਸੀਂ ਜੰਮਣ ਭੋਂ ਨਹੀਂ ਛੱਡ ਸਕਦੇ। ਆਪਣੇ ਪਿੰਡ ਉਹ ਸਿਰਫ ਜੁੰਮਾ ਪੜ੍ਹਾਉਂਦਾ ਸੀ, ਦੂਜੇ ਦਿਨ ਉਹ ਬਾਹਰ ਤਕਰੀਰਾਂ ਕਰਦਾ ਸੀ। ਬੇਬੇ ਬੜੀ ਰਾਜੀ ਸੀ, ਪਿਓ ਸੀਨਾ ਉੱਚਾ ਕਰਕੇ ਕਨੀਜ਼ ਨੂੰ ਆਖਦਿਆ ਸੀ, ਵੇਖਿਆ ਹੀ ਤੈਨੂੰ ਆਖਿਆ ਸੀ ਨਾ, ਕੋਈ ਬੱਲਾ ਨਾ ਹੋਇਆ ਤੇ ਮੱਥੇ ਫੁੱਲੀ ਜ਼ਰੂਰ ਹੋਏਗੀ। ਮਾਸ਼ਾਅੱਲਾ ਮੇਰਾ ਨਾਂ ਰੌਸ਼ਨ ਕਰ ਦਿੱਤਾ ਹੈ ਮੇਰੇ ਪੁੱਤ ਰੌਣਕੁੱਲਾ ਨੇ। ਉਹਦੇ ਕੋਲ ਹੁਣ ਪਿੰਡ ਵਾਲਿਆਂ ਵਾਸਤੇ ਤਵੀਤ ਲਿਖਣ ਦੀ ਵੀ ਵਿਹਲ ਨਹੀਂ ਸੀ, ਉਂਝ ਵੀ 100 ਰੁਪਈਏ 'ਚ ਤਵੀਤ ਲਿਖਣਾ ਉਹਨੂੰ ਨਖਿੱਧ ਜਿਹਾ ਕੰਮ ਲੱਗਦਾ ਸੀ। ਉਹਦਾ ਮੈਚ ਹੁਣ ਵੱਡੇ ਲੋਕ, ਵੱਡੀ ਮਸੀਤ ਅਤੇ ਵੱਡੇ ਮਸਲੇ ਸਨ। ਨਿੱਕਿਆਂ ਨਿੱਕਿਆਂ ਮਸਲਿਆਂ ਦਾ ਨਖੇੜਾ ਕਰਨ ਵਾਸਤੇ ਉਹਨੇ ਆਪਣੇ ਸ਼ਾਗਿਰਦ ਫੈਜ਼ ਅਹਿਮਦ ਯਜਦਾਨੀ ਨੂੰ ਇਜਾਜ਼ਤ ਦੇ ਛੱਡੀ ਸੀ। ਜੁੰਮੇ ਰਾਤ ਵਾਲੇ ਦਿਹਾੜੇ ਸਵੇਰੇ ਸਾਜਰੇ ਉਹਨਾਂ ਦਾ ਬੂਹਾ ਖੜਕਿਆ ਅਤੇ ਉਹਦੀ ਬੇਬੇ ਜਗਾ ਕੇ ਆਖਣ ਲੱਗੀ, ਪੁੱਤਰ ਰੌਣਕ ਉਲਾ ਅੱਜ ਤੂੰ ਫਜਰੇ ਨਮਾਜ਼ ਫਿਰ ਖੁੰਝਾ ਦਿੱਤੀ ਹੈ, ਇਸ ਵੇਲੇ ਤਾਈਂ ਸੁੱਤਾ ਪਿਆ ਹੈ, ਖੈਰ ਤੇ ਹੈ ਹੀ? ਉਸ ਆਖਿਆ, ਬਸ ਬੇਬੇ ਰਾਤੀ ਤਕਰੀਰਾਂ ਯਾਦ ਕਰਦਾ ਰਿਹਾ। ਬੇਬੇ ਨੇ ਆਖਿਆ, ਪੁੱਤ ਤੂੰ ਜ਼ੀਰਾ ਖਰਾਸ ਵਾਲੀ ਦੇ ਪੁੱਤ ਹੈੱਡ ਕਲਰਕ ਨੂੰ ਤਾਂ ਜਾਣਦਾ ਹੀ ਹੈ, ਤੈਨੂੰ ਪਤਾ ਉਹਨੇ ਦੂਜੀ ਜਨਾਨੀ ਕੀਤੀ ਸੀ ਅਤੇ ਉਹ ਕੁਝ ਢਿੱਲੀ ਮੱਠੀ ਜਿਹੀ ਰਹਿੰਦੀ ਹੈ, ਉਹਦੀ ਵਿਚਾਰੀ ਦੀ ਬਾਂਹ ਵੇਖ ਕੇ ਕੋਈ ਚੰਗਾ ਜਿਹਾ ਤਵੀਤ ਲਿਖ ਦੇ। ਰੌਣਕੁੱਲਾ ਕੁੜਤਾ ਗਲ ਪਾ ਕੇ ਸਿੱਧਾ ਹੋ ਕੇ ਬਹਿ ਗਿਆ ਅਤੇ ਬੇਬੇ ਨਾਲ ਇੱਕ ਧੂਤ ਦੀ ਚਮਕ ਵਰਗੀ ਨਿੱਕੇ ਕੱਦ ਵਾਲੀ ਮੂੰਹ ਮੱਥੇ ਲੱਗਦੀ ਕੁੜੀ ਵਰਗੀ ਜਨਾਨੀ ਅੰਦਰ ਲੰਘੀ ਅਤੇ ਉਹਨੂੰ ਵੇਖ ਕੇ ਮੀਆਂ ਰੌਣਕੁੱਲਾ ਨੂੰ ਫਿਲਮ ਆਨ ਦਾਗ ਅਤੇ ਦੀਦਾਰ ਯਾਦ ਆਏ। ਅੱਖਾਂ ਅਤੇ ਨੱਕ ਬਣਿਆ ਬਣਾਤਾ ਨਿੰਮੀ ਵਰਗਾ ਸੀ। ਜਨਾਨੀ ਨੇ ਸਲਾਮ ਕੀਤਾ ਅਤੇ ਉਹਨੇ ਅੱਗੋਂ ਦਿਲ 'ਚ ਉਹਦੇ ਆਉਣ ਦਾ ਸ਼ੁਕਰ ਕੀਤਾ। ਰੌਣਕੁੱਲਾ ਹਾਲ ਚਾਲ ਪੁੱਛ ਕੇ ਬਾਂਹ ਵੇਖੀ ਅਤੇ ਦੱਸਿਆ ਵੀ ਉਹਨੂੰ ਅਠਰਾ ਦੀ ਬਿਮਾਰੀ ਹੈ ਅਤੇ ਹਰ ਜੁੰਮੇ ਰਾਤ ਨੂੰ ਆਣ ਕੇ ਦਮ ਕਰਾਉਣਾ ਪਏਗਾ। 7 ਜੁੰਮੇ ਰਾਤਾਂ ਮਸੀਤੇ ਤੇਲ ਅਤੇ ਕੱਚੀ ਤੰਦ ਦਾ ਧਾਗਾ ਦਮ ਕਰਾ ਕੇ ਗਲ 'ਚ ਬੰਨਣਾ ਪਏਗਾ। ਹੈੱਡ ਕਲਰਕ ਖੁਦਾ ਬਖਸ਼ ਦੀ ਜਨਾਨੀ ਬੜੇ ਆਹਰ ਨਾਲ ਮੀਆਂ ਰੌਣਕੁੱਲਾ ਵੱਲ ਆਉਂਦੀ ਰਹੀ ਅਤੇ ਉਹ ਬੜੇ ਆਹਰ ਨਾਲ ਉਹਨੂੰ ਉਡੀਕਦਾ ਰਿਹਾ। 1-2 ਜੁੰਮੇ ਰਾਤਾਂ 'ਤੇ ਉਹ ਵੱਖਰੇ ਵੱਖਰੇ ਅਤੇ ਅੱਡਰੇ ਅੱਡਰੇ ਜੇ ਰਹੇ, ਪਰ ਜਦੋਂ ਰੌਣਕੁੱਲਾ ਉਹਦਾ ਮੱਥਾ ਫੜ ਕੇ ਦਮ ਕਰਦਾ ਰਿਹਾ ਅਤੇ ਅੰਦਰੋਂ ਦਿਲ ਖੁਆਰੇ ਕੀ ਕਰਦਾ ਰਿਹਾ, ਸ਼ਬਾਨਾ ਹੁਣ ਕਦੀ ਕਦੀ ਉਹਦੇ ਨਾਲ ਸੱਸ ਦੀਆਂ ਚੁਗਲੀਆਂ ਕਰਨ ਦੀ ਅਯਾਸ਼ੀ ਵੀ ਕਰ ਲੈਂਦੀ ਸੀ। ਸ਼ਬਾਨਾ ਨੇ ਉਹਦੇ ਕੋਲੋਂ 1.25 ਮਹੀਨਾ ਦਮ ਕਰਾਉਣਾ ਸੀ, ਪਰ ਉਹਨਾਂ ਨੂੰ ਇੰਝ ਲੱਗਾ ਜਿਵੇਂ 21 ਦਿਨਾਂ ਪਿੱਛੇ ਉਹਨਾਂ ਦਾ ਦਮ ਟੁੱਟ ਗਿਆ। ਹੈੱਡ ਕਲਰਕ ਆਪਣੀ ਇਕੱਠੀ ਕੀਤੀ ਕਚਹਿਰੀ 'ਚੋਂ ਉਤਲੀ ਕਮਾਈ ਨੂੰ ਰੋਜ਼ ਆ ਕੇ ਰਾਤ ਨੂੰ ਦੀਵੇ ਥੱਲੇ ਗਿਣਦਾ ਹੁੰਦਾ ਸੀ ਅਤੇ ਸ਼ਬਾਨਾ ਨੋਟ ਗਿਣ ਗਿਣ ਕੇ ਤਹਿ ਲਾਉਂਦੀ ਹੁੰਦੀ ਸੀ। ਸ਼ਬਾਨਾ ਨੂੰ ਖੁਆਰੇ ਕੀ ਵਗ ਪਈਆਂ ਸਨ,
ਉਹ ਹਨੇਰੇ ਆਉਣ ਵਾਲੇ ਕਲਰਕ ਚੌਧਰੀ ਖੁਦਾ ਬਖਸ਼ ਦੇ ਆਉਣ ਤੋਂ ਪਹਿਲਾਂ ਹੀ ਸੁੱਤੇ ਹੁੰਦੇ ਸੀ। ਹੈੱਡ ਕਲਰਕ ਨੂੰ ਇਹ ਲੱਛਣ ਚੰਗੇ ਨਾ ਲੱਗੇ ਤੇ ਘਰ 'ਚ ਐਵੇਂ ਕਲੇਸ਼ 'ਚ ਹੀ ਪੈ ਗਈ। ਤੰਦ ਤੋਂ ਵੱਧ ਕੇ ਗੁੰਝਲਾਂ ਤਾਣੀ 'ਚ ਪੈਣ ਲੱਗ ਪਈਆਂ। ਸ਼ਬਾਨਾ ਦੀ ਸੱਸ ਜੀਰਾਂ ਖਰਾਸ ਵਾਲੀ ਦੇਵੀ ਭਾਗ ਖੁੱਲ੍ਹ ਗਏ। ਅੱਗੇ ਉਹ ਪੁੱਤ ਤੋਂ ਡਰਦੀ ਸੀ, ਨੂੰਹ ਨਾਲ ਨਹੁੰ ਨਹੀਂ ਸੀ ਲੈਂਦੀ। ਹੁਣ ਪੁੱਤ ਨੂੰ ਉਖੜਿਆ ਵੇਖਿਆ ਤੇ ਉਹ ਖੁੱਲ੍ਹ ਡੁੱਲ ਗਈ। ਹੈੱਡ ਕਲਰਕ ਆਪਣੀ ਥਾਂ ਤੱਤਾ ਹੋਇਆ ਫਿਰਦਾ ਸੀ। ਜੀਰਾਂ ਵੇਲੇ ਤੋਂ ਫਾਇਦਾ ਚੁੱਕ ਕੇ ਆਪਣਾ ਕਿੜ ਕੱਢਣ ਲੱਗ ਪਈ। ਉੱਧਰ ਸ਼ਬਾਨਾ ਨੂੰ ਖੌਰੇ ਮੀਆਂ ਰੌਣਕੁੱਲਾ ਦੀ ਫੂਕ ਨੇ ਫੁਲਾ ਛੱਡਿਆ ਸੀ। ਉਹ ਅਗਲੀ ਜੁੰਮੇ ਰਾਤ ਨੂੰ ਆਈ ਤੇ ਉਹਨੇ ਘਰ ਦੀ ਵਿਗੜੀ ਤਾਣੀ ਦੀ ਇੱਕ ਇੱਕ ਤੰਦ ਰੌਣਕੁੱਲਾ ਨੂੰ ਵਿਖਾ ਦਿੱਤੀ। ਅੱਗੋਂ ਰੌਣਕੁੱਲਾ ਨੇ ਉਹਨੂੰ ਮਸਲਾ ਸੁਣਾਇਆ ਤੇ ਆਖਿਆ, ਅੱਜ ਦਾ ਮਰਦ ਭੁੱਲ ਗਿਆ ਹੈ ਕਿ ਜਨਾਨੀ ਜਾਤ ਦਾ ਕੀ ਰੁਤਬਾ ਮਰਾਤਬਾ ਹੈ। ਖਾਵੰਦ ਨੂੰ ਇਹ ਹੱਕ ਵੀ ਨਹੀਂ ਉਹ ਸੁੱਤੀ ਪਈ ਨੂੰ ਵੀ ਜਗਾਵੇ। ਖਵੰਦ ਮਿਜਾਜ਼ੀ ਖੁਦਾ ਜ਼ਰੂਰ ਹੈ, ਪਰ ਉਹਦੀ ਖੁਦਾਈ ਜਨਾਨੀ ਦੇ ਹੱਥ 'ਚ ਹੈ। ਮਸਲੇ ਮਸਾਇਲ ਸੁਣ ਕੇ ਸ਼ਬਾਨਾ ਨੇ ਦਮ ਕਰਾਇਆ ਅਤੇ ਚਲੀ ਗਈ। ਉੱਤੋਂ ਰੌਣਕੁੱਲਾ ਦੇ ਸੋਚਣ ਦਾ ਵੇਲਾ ਆ ਗਿਆ। ਉਹਦੇ ਅੱਗੇ ਉਹਦਾ ਪਿੰਡ 'ਚ ਬਣਿਆ ਵਜ਼ਕਾ, ਉਹਦੀਆਂ ਤਕਰੀਰਾਂ, ਉਹਦਾ ਇਲਮ, ਚਾਂਦੀ ਸ਼ਾਹ ਤੋਂ ਲਿਆ ਹੋਇਆ ਸਰਟੀਫਿਕੇਟ ਅਤੇ ਪੂਰੇ ਇਲਾਕੇ 'ਚ ਉਹਦਾ ਆਦਰ। ਦੂਜੇ ਪਾਸੇ ਅੱਧਖੜ ਹੈੱਡ ਕਲਰਕ ਖੁਦਾ ਬਖਸ਼ ਦੀ ਨਿੰਮੀ ਨਾਲ ਮਿਲਦੀ ਜੁਲਦੀ ਜਵਾਨ ਸ਼ਬਾਨਾ ਅਤੇ ਸਾਰਿਆਂ ਤੋਂ ਵੱਡੀ ਇਹ ਗੱਲ ਵੀ ਉਹ ਮਾਪਿਆਂ ਦੀ ਇਕੱਲੀ ਇਕੱਲੀ ਧੀ ਸੀ ਜਿਹਦੇ ਕੋਲ 11 ਏਕੜ ਭੋਏ ਵੀ ਸੀ। ਮਾਂ ਪਿਓ ਮਰ ਗਿਆ ਸੀ ਅਤੇ ਘਰ 'ਚ ਇੱਕ ਕਾਮਾ ਨੂਰਾ ਮੁਸੱਲੀ ਰਹਿੰਦਾ ਸੀ ਜਿਹੜੇ ਯਤੀਮ ਨੂੰ ਸ਼ਬਾਨਾ ਦੀ ਮਾਂ ਨੇ ਹੀ ਪਾਲਿਆ ਸੀ। ਰੌਣਕੁੱਲਾ ਨੇ ਭੌਂ ਝੌਂਕ ਕੇ ਸ਼ਬਾਨਾ ਅਤੇ ਭੋਏ ਦਾ ਸੋਚਿਆ ਅਤੇ ਉਹਦਾ ਸਿਰ ਭੌਣ ਲੱਗ ਪਿਆ। ਉਹ ਖੁਸ਼ਬੂ ਵਾਲਾ ਸਾਬਣ ਅਤੇ ਤੌਲੀਆ ਲੈ ਕੇ ਸੂਏ ਨਹਾਉਣ ਚਲਾ ਗਿਆ। ਅਜੇ ਨਿਆਈ ਵੀ ਨਹੀਂ ਸੀ ਟੱਪਿਆ ਕਿ ਅੱਗੋਂ ਹੈੱਡ ਕਲਰਕ ਆਉਂਦਾ ਮਿਲ ਗਿਆ। ਉਹਨੇ ਮੀਆਂ ਰੌਣਕੁੱਲਾ ਨੂੰ ਸਲਾਮ ਕਰਕੇ ਹੱਥ ਮਿਲਾਇਆ ਅਤੇ ਆਖਣ ਲੱਗਾ, ਮੀਆਂ ਜੀ ਚੰਗਾ ਹੀ ਹੋਇਆ ਤੁਸੀਂ ਟੱਕਰ ਗਏ ਹੋ, ਨਹੀਂ ਤਾਂ ਅੱਜ ਤਕਾਲੀ ਮੈਂ ਤੁਹਾਡੇ ਵੱਲ ਆ ਪਾਉਣਾ ਸੀ। ਇਸ ਪਿੰਡ 'ਚ ਤੁਹਾਡੀ ਬੜੀ ਬਰਕਤ ਹੈ ਅਤੇ ਤੁਹਾਡਾ ਕਰਕੇ ਅਸੀਂ ਆਪਣੇ ਮਸਲੇ ਮਸਾਇਲ ਸਿੱਧ ਪੱਧਰੇ ਕਰ ਲੈਂਦੇ ਹਾਂ। ਗੱਲਾਂ 'ਤੇ ਬਹਿ ਕੇ ਕਰਨ ਵਾਲੀਆਂ ਸਨ, ਪਰ ਪਤਾ ਨਹੀਂ ਤੁਹਾਡੇ ਕੋਲ ਵੇਲ ਹੈ ਕਿ ਨਹੀਂ। ਮੈਂ ਅੱਜ ਕਚਹਿਰੀ ਆਪਣੀ ਨੌਕਰੀ 'ਤੇ ਵੀ ਨਹੀਂ ਗਿਆ ਕਿ ਘਰ 'ਚ ਪਏ ਵੇਦੇ ਦਾ ਕੋਈ ਉਪਾਅ ਕਰ ਸਕਾਂ। ਮੀਏ ਰੌਣਕੁੱਲਾ ਨੇ ਆਪਣੀਆਂ ਪਟਿਆਂ 'ਤੇ ਹੱਥ ਫੇਰਦਿਆਂ ਆਖਿਆ, ਮਸਲਾ ਤਾਂ ਚੌਧਰੀ ਜੀ ਕੋਈ ਗੰਭੀਰ ਲੱਗਦਾ ਹੈ, ਪਰ ਸਲਾਹ ਮਸ਼ਵਰਾ ਲੈਣਾ ਸੁੰਨਤ ਏ। ਚੰਗਾ ਕੀਤਾ ਤੁਸਾਂ ਮੇਰੇ ਨਾਲ ਗੱਲ ਕਰ ਲਈਏ, ਕਿਉਂ ਜੇ ਤੁਸੀਂ ਕੁਝ ਘਾਬਰੇ ਘਾਬਰੇ ਜਿਹੇ ਲੱਗਦੇ ਹੋ, ਸਾਰੇ ਮਾਮਲੇ ਇਨਸ਼ਾ ਅੱਲਾ ਸਿੱਧੇ ਹੋ ਜਾਣਗੇ। ਉਹ ਦੋਵੇਂ ਸੂਏ ਕੰਢੇ ਬਹਿ ਗਏ ਅਤੇ ਖੁਦਾ ਬਖਸ਼ ਨੇ ਆਖਿਆ, ਮੀਆਂ ਜੀ ਗੱਲ ਤਾਂ ਬੜੀ ਨਿੱਜੀ ਹੈ, ਪਰ ਤੁਹਾਡੇ ਤੋਂ ਕਾਹਦਾ ਲੁਕਾ। ਤੁਹਾਡੇ ਜਿਹੇ ਆਲਮਾਂ ਨਾਲ ਮਸ਼ਵਰਾ ਕਰਨ ਨਾਲ ਰੱਬ ਦੀ ਰਹਿਮਤ ਵੀ ਸ਼ਾਮਿਲ ਹੁੰਦੀ ਹੈ। ਤੁਸੀਂ ਜਾਣਦੇ ਹੋ ਮੇਰੀ ਪਹਿਲੀ ਜਨਾਨੀ ਵਿੱਚੋਂ ਜੀਆ ਜੰਤ ਨਾ ਹੋਣ ਕਰਕੇ ਮੈਂ ਉਹਨੂੰ ਤਲਾਕ ਦੇ ਛੱਡੀ ਸੀ, ਅਤੇ ਸ਼ਬਾਨਾ ਭਾਵੇਂ ਉਮਰੋਂ ਵਾਹਵਾ ਹੀ ਨਿੱਕੀ ਹੈ, ਪਰ ਇਹਦੇ ਮਾਪਿਆਂ ਦੀ ਅਤੇ ਇਹਦੀ ਆਪਣੀ ਮਰਜ਼ੀ ਨਾਲ ਮੈਂ ਦੂਜਾ ਵਿਆਹ ਕਰ ਲਿਆ ਸੀ। ਮੈਂ ਕੋਈ ਗੁਨਾਹ ਤਾਂ ਨਹੀਂ ਸੀ ਕੀਤਾ। ਮੌਲਵੀ ਰੌਣਕੁੱਲਾ ਨੇ ਦਾੜੀ 'ਤੇ ਹੱਥ ਫੇਰ ਕੇ ਆਖਿਆ, ਮਾਸ਼ਾ ਅੱਲਾ ਕੋਈ ਸ਼ਰ੍ਹਾਂ ਦੀ ਖਿਲਾਫ ਵਰਜ਼ੀ ਨਹੀਂ, ਕੋਈ ਹਰਜ਼ ਨਹੀਂ, ਸ਼ਾਦੀਆਂ ਅਤੇ ਚਾਹੁੰਦੀ ਵੀ ਖੁੱਲ੍ਹੀ ਡੁੱਲੀ ਇਜਾਜ਼ਤ ਹੈ, ਤੁਸੀਂ ਅੱਗੋਂ ਗੱਲ ਕਰੋ। ਹੈੱਡ ਕਲਰਕ ਨੇ ਥੁੱਕ ਅੰਦਰ ਲੰਘਾ ਕੇ ਗੱਲ ਟੋਰੀ ਅਤੇ ਆਖਿਆ, ਤੁਹਾਡਾ ਰੱਬ ਭਲਾ ਕਰੇ, ਹੁਣ ਮਸਲਾ ਇਹ ਹੈ ਵੀ 1-2 ਸਾਲ ਤਾਂ ਸ਼ਬਾਨਾ ਨਾਲ ਹੱਸ ਖੇਡ ਕੇ ਲੰਘ ਗਏ। ਮੇਰੀ ਮਾਂ ਨਾਲ ਉਹ ਕਦੀ ਕਦੀ ਆਡਾ ਲਾ ਲੈਂਦੀ ਸੀ। ਮੇਰੀ ਮਾਂ ਨੇ ਬੜੀ ਵੇਰਾ ਆਖਿਆ ਕਿ ਖੁਦਾ ਬਖਸ਼ਾ ਇਹਨੂੰ ਤਲਾਕ ਦੇ, ਤੈਨੂੰ ਕੋਈ ਸਾਕਾਂ ਦਾ ਘਾਟ ਹੈ, ਪਰ ਮੈਂ ਜ਼ੁਲਮ ਨਹੀਂ ਕਰ ਸਕਦਾ। ਹੁਣ ਮੈਂ ਇਹ ਵੀ ਨਹੀਂ ਜਰ ਸਕਦਾ ਕਿ ਸ਼ਬਾਨਾ ਮੇਰੇ ਨਾਲ ਮੂੰਹ ਮਾਰੀ ਕਰੇ ਅਤੇ ਗੱਲ ਗੱਲ 'ਤੇ ਉਹ ਸਿਰ ਦੀਆਂ ਵਾਲਾਂ ਨੂੰ ਪਵੇ। ਮੈਂ ਵੇਖ ਰਿਹਾ ਕਿ 2-3 ਹਫ਼ਤਿਆਂ ਤੋਂ ਉਹਦੇ ਤੌਰ ਬੌਰ ਹੀ ਬਦਲੇ ਨੇ। ਉਹ ਤੁਹਾਡਾ ਬੜਾ ਇਹਤਰਾਮ ਕਰਦੀ ਹੈ ਅਤੇ ਤੁਹਾਡੇ ਘਰ ਦਮ ਦਰੂਦ ਵਾਸਤੇ ਆਉਂਦੀ ਜਾਂਦੀ ਹੈ। ਤੁਸੀਂ ਮੀਆਂ ਜੀ ਉਹਨੂੰ ਕੋਈ ਮੱਤ ਦਿਓ ਅਤੇ ਰੱਬ ਦਾ ਖੌਫ ਉਹਦੇ ਦਿਲ 'ਚ ਪਾਓ ਕਿ ਉਹ ਆਪਣੇ ਖਾਵਨ ਅਤੇ ਖਾਵਨ ਦੀ ਮਾਂ ਦਾ ਕੋਈ ਇਹਤਰਾਮ ਕਰੇ। ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ ਅਤੇ ਨਾਲ ਤੁਸੀਂ ਆਪ ਸਿਆਣੇ ਅਤੇ ਦੀਨ ਇਸਲਾਮ ਜਾਣਨ ਬੁੱਝਣ ਵਾਲੇ ਵੀ। ਮੌਲਵੀ ਰੌਣਕੁੱਲਾ ਨੇ ਕੰਨਾਂ ਨੂੰ ਹੱਥ ਲਾ ਕੇ ਅਸਤ ਗਫਾਰ ਪੜ੍ਹਿਆ ਅਤੇ ਅਸਮਾਨ ਵੱਲ ਵੇਖ ਕੇ ਆਖਣ ਲੱਗਾ, ਇਹ ਤਾਂ ਸਾਨੂੰ ਪਹਿਲਾਂ ਹੀ ਪਤਾ ਸੀ ਵੀ ਇਸ 14ਵੀਂ ਸਦੀ 'ਚ ਕੀ ਕੁਝ ਹੋਣਾ ਹੈ। ਖੁਦਾ ਬਖਸ਼ ਨੇ ਗੱਲ ਟੋਕ ਕੇ ਆਖ ਦਿੱਤਾ, ਮੀਆਂ ਜੀ ਇਹ ਤਾਂ 15ਵੀਂ ਸਦੀ ਜੀ। ਰੌਣਕੁੱਲਾ ਨਮੋਸ਼ ਨਾ ਹੋਇਆ, ਸਗੋਂ ਆਖਣ ਲੱਗਾ, ਚੌਧਰੀ ਸਾਹਿਬ 14ਵੀਂ ਸਦੀ ਤੋਂ ਅੱਗੇ ਦਾ ਹਾਲ ਰੱਬ ਨੇ ਦੱਸਿਆ ਹੀ ਨਹੀਂ।
ਇਸ ਲਈ ਆਲਮ ਲੋਕ 15ਵੀਂ ਸਦੀ ਨੂੰ ਨਹੀਂ ਮੰਨਦੇ। ਇਹ ਲੰਮਾ ਚੌੜਾ ਮਸਲਾ ਹੈ ਅਤੇ ਮੈਂ ਆਖ ਹੀ ਰਿਹਾ ਸਾਂ ਕਿ ਇਸ ਸਦੀ 'ਚ ਬਦ ਜ਼ਬਾਨ, ਬਦ ਇਖਲਾਕ, ਬਦਕਾਰ ਔਰਤਾਂ ਬਹੁਤੀਆਂ ਹੋ ਜਾਣਗੀਆਂ ਅਤੇ ਰੱਬ ਤੋਂ ਪਿੱਛੋਂ ਪੂਜਣ ਲਾਇਕ ਖਾਵੰਦ ਨੂੰ ਤੁਤਕਾਰ ਦੇਣਗੀਆਂ। ਕਿਆਮਤ ਵਾਲੇ ਦਿਹਾੜੇ ਇਹਨਾਂ ਜਨਾਨੀਆਂ ਦੀ ਜ਼ਬਾਨ 7-7 ਗਜ਼ ਬਾਹਰ ਨਿਕਲ ਆਏਗੀ ਅਤੇ ਮੂੰਹ 'ਚੋਂ ਅੱਗ ਦੇ ਲੂੰਬੇ ਨਿਕਲਣਗੇ। ਸ਼ਕਲ ਕੁੱਤੇ ਦੀ ਹੋਏਗੀ ਅਤੇ ਭੌਂਕਣਗੀਆਂ। ਖਾਵਨ ਦੀ ਹੁਕਮ ਅਦੂਲੀ ਗੁਨਾਹੇ ਕਬੀਰਾ ਹੈ। ਖਾਵਨ ਦੀ ਗੱਲ ਤੋਂ ਇਨਕਾਰ ਉੱਤੇ ਸਾਰੀ ਸਾਰੀ ਰਾਤ ਫਰਿਸ਼ਤੇ ਲਾਹਨਤਾਂ ਪਾਉਂਦੇ ਰਹਿੰਦੇ ਨੇ। ਤੋਬਾ ਕਰਨੀ ਚਾਹੀਦੀ ਹੈ ਬੀਬੀ ਸ਼ਬਾਨਾ ਨੂੰ ਅਤੇ ਨਾਲੇ ਖੁਦਾ ਬਖਸ਼ ਸਾਹਿਬ ਹੁਕਮ 'ਤੇ ਇਹ ਵੇ ਕਿ ਮੈਂ ਇੱਕ ਵਾਰਾਂ ਆਖ ਦੇ ਕਿ ਪੁੱਤ ਤੂੰ ਤਲਾਕ ਦੇ ਦੇ ਅਤੇ ਔਲਾਦ ਨੂੰ ਇਹ ਹੱਕ ਵੀ ਨਹੀਂ ਕਿ ਮਾਂ ਨੂੰ ਤਲਾਕ ਦੇਣ ਦੀ ਵਜ੍ਹਾ ਵੀ ਪੁੱਛੇ। ਜੇ ਤੁਹਾਡੀ ਮਾਂ ਨੇ ਆਖ ਦਿੱਤਾ ਹੈ ਕਿ ਬੀਬੀ ਸ਼ਬਾਨਾ ਨੂੰ ਤਲਾਕ ਦੇ ਦਿਓ ਤਾਂ ਤੁਸੀਂ ਮਾਂ ਦੀ ਹੁਕਮ ਅਦੂਲੀ ਦੇ ਮੁਰਤਕਬ ਹੋ ਕੇ ਗੁਨਾਹੇ ਕਬੀਰਾ ਕਰ ਰਹੇ ਹੋ। ਪਰ ਖੈਰ ਕੋਈ ਗੱਲ ਨਹੀਂ, ਸਬਰ ਦਾ ਹੁਕਮ ਵੀ ਹੈ। ਸਾਰੇ ਘਰ ਵਾਲੇ ਸਬਰ ਤੋਂ ਕੰਮ ਲਓ ਅਤੇ ਬਹੁਤਾ ਵੇਲਾ ਇਬਾਦਤ 'ਚ ਗੁਜ਼ਾਰੋ। ਇਹ ਸਾਰਾ ਕੁਝ ਸਾਡੇ ਗੁਨਾਹਾਂ ਦੇ ਕਾਰਨ ਹੈ। ਰੱਬ ਦੀ ਜ਼ਾਤ ਤੋਂ ਦੁਰਾਡੇ ਟੁਰ ਜਾਈਏ ਅਤੇ ਫਿਰ ਇੰਜੀ ਅਜ਼ਾਬ ਹੀ ਨਾਜ਼ਲ ਹੁੰਦੇ ਨੇ। ਅਜੇ ਵੀ ਡੁੱਲਿਆਂ ਬੇਰਾਂ ਦਾ ਕੁਝ ਨਹੀਂ ਵਿਗੜਿਆ। ਚੰਗੇ ਵੇਲੇ ਮੇਰੇ ਵੱਲ ਆ ਗਏ ਹੋ, ਰੱਬ ਨੂੰ ਮਨਜ਼ੂਰ ਹੋਇਆ ਅਤੇ ਸੱਤੇ ਹੀ ਖੈਰਾਂ ਨੇ। ਖੁਦਾ ਬਖਸ਼ ਨੇ ਨੀਵਾਂ ਹੋ ਕੇ ਸ਼ੁਕਰੀਆ ਅਦਾ ਕੀਤਾ ਅਤੇ ਡੱਬ 'ਚੋਂ 10 ਦਾ ਨੋਟ ਕੱਢ ਕੇ ਮੀਆਂ ਰੌਣਕ ਨੂੰ ਫੜਾਇਆ। ਹੱਥ ਮਿਲਾ ਕੇ ਹੱਥ ਛਾਤੀ ਨਾਲ ਲਾਇਆ ਅਤੇ ਟੁਰ ਗਿਆ। ਰੌਣਕ ਉੱਲਾ ਨੇ ਮਗਰੋਂ ਆਵਾਜ਼ ਮਾਰ ਕੇ ਆਖਿਆ, ਖੁਦਾ ਬਖਸ਼ ਸਾਹਿਬ ਵਿਹਲ ਹੋਏ ਅਤੇ ਬੀਬੀ ਸ਼ਬਾਨਾ ਨੂੰ ਝੱਟ ਸਾਡੇ ਵੱਲ ਘੱਲ ਦਿਓ ਅਤੇ ਨਾਲੇ ਬਹੁਤੀ ਚਿੰਤਾ ਦੀ ਲੋੜ ਨਹੀਂ, ਮਸਲਾ ਕੋਈ ਬਹੁਤਾ ਔਖਾ ਵੀ ਨਹੀਂ। ਨਹਾ ਧੋ ਕੇ ਮੀਆਂ ਰੌਣਕ ਉੱਲਾ ਤਕਾਲਾਂ ਤੀਕ ਨਹਿਰ ਕੰਢੇ ਹੀ ਸੈਰ ਕਰਦਾ ਰਿਹਾ। ਸ਼ਾਮ ਦੀ ਨਮਾਜ਼ ਉੱਥੇ ਹੀ ਪੜ੍ਹੀ ਅਤੇ ਘਰ ਆ ਕੇ ਵਾਲਾਂ ਨੂੰ ਧਨੀਏ ਦਾ ਤੇਲ ਲਾ ਕੇ ਸ਼ੀਸ਼ੇ ਅੱਗੇ ਖਲੋਤਾ ਕੋਈ ਸ਼ੇਰ ਗੁਣਗੁਣਾ ਰਿਹਾ ਸੀ ਅਤੇ ਸ਼ਬਾਨਾ ਅੰਦਰ ਲੰਘ ਗਈ। ਉਹ ਰੌਣਕ ਉੱਲਾ ਨੂੰ ਵੇਖ ਕੇ ਬੁੱਲਾਂ 'ਚ ਮੱਠਾ ਮੱਠਾ ਹੱਸੀ ਅਤੇ ਮੌਲਵੀ ਨੇ ਪੁੱਛਿਆ, ਕੀ ਗੱਲ ਹੈ ਸ਼ਬਾਨਾ ਬੀਬੀ, ਅੱਜ ਖੁਦਾ ਬਖਸ਼ ਵੀ ਨੌਕਰੀ 'ਤੇ ਨਹੀਂ ਗਿਆ ਅਤੇ ਤੂੰ ਖੁਸ਼ ਏ? ਸ਼ਬਾਨਾ ਆਖਿਆ, ਮੀਆਂ ਜੀ ਖੁਸ਼ ਘੱਟਾ ਹੋਣਾ ਹੈ, ਬਸ ਐਵੇਂ ਸੋਚਦੀ ਹਾਂ ਵੀ ਅੱਗੇ ਤੁਹਾਡੇ ਘਰ ਆਉਣ 'ਤੇ ਡੱਕਦਾ ਹੁੰਦਾ ਸੀ ਅਤੇ ਅੱਜ ਖੁਦਾ ਬਖਸ਼ ਨੇ ਮੈਨੂੰ ਆਪ ਘੱਲਿਆ ਹੈ। ਅੱਛਾ ਅੱਛਾ, ਮੌਲਵੀ ਨੇ ਆਖਿਆ। ਚੁੰਨੀ ਸਵਾਰੀ ਕਰਕੇ ਸ਼ਬਾਨਾ ਬਹਿ ਗਈ ਅਤੇ ਜ਼ਰਾ ਕੁ ਵਧੇਰੇ ਨੇੜੇ ਹੋ ਕੇ ਮੀਆਂ ਰੌਣਕ ਉੱਲਾ ਵੀ ਬਹਿ ਗਿਆ। ਗੱਲ ਟੋਰੀ ਅਤੇ ਆਖਣ ਲੱਗਾ, ਔਰਤ ਇੱਕ ਗੁਲਾਬ ਦੀ ਪੱਤੀ, ਤਰੇਲ ਦਾ ਤੁਪਕਾ ਅਤੇ ਪੂਰਬ ਦੀ ਹਵਾ ਵਾਂਗ ਠੰਡੀ, ਪਵਿੱਤਰ ਅਤੇ ਪਾਕ ਹਸਤੀ ਦਾ ਨਾਂ ਹੈ। ਰੱਬ ਨੇ ਇਹਦੀ ਇੱਜ਼ਤ ਕਰਨ ਦਾ ਹੁਕਮ ਦਿੱਤਾ ਹੈ। ਤੇਰੇ ਚਿਹਰੇ ਦਾ ਨੂਰ ਵੇਖ ਕੇ ਪਤਾ ਲੱਗਦਾ ਹੈ ਕਿ ਤੂੰ ਗੁਨਾਹ ਤੋਂ ਪਾ ਕੇ। ਇਹ ਗੱਲਾਂ ਸੁਣ ਕੇ ਸ਼ਬਾਨਾ ਸ਼ਰਮਾਈ ਅਤੇ ਉਹਦਾ ਮੂੰਹ ਹੋਰ ਲਾਲ ਹੋ ਗਿਆ। ਉਹਨੇ ਆਪਣੇ ਲੀੜੇ ਦਾ ਪੱਲਾ ਮੂੰਹ ਅੱਗੇ ਰੱਖ ਕੇ ਦੂਜੇ ਪਾਸੇ ਕਰ ਲਿਆ। ਰੌਣਕ ਉੱਲਾ ਆਖਿਆ, ਸੁਭਾਨ ਅੱਲਾ, ਸ਼ਰਾ ਚੱਕਾ ਦੀ ਸ਼ਰਮ, ਐਵੇਂ ਕਮਲੇ ਲੋਕੀ ਆਖਦੇ ਨੇ ਵੀ ਸੱਚ ਕੌੜਾ ਹੁੰਦਾ ਹੈ। ਤੂੰ ਹੀ ਦੱਸ ਵੀ ਮੇਰੇ ਸੱਚ 'ਚ ਤੈਨੂੰ ਕਿੰਨੀ ਮਿਠਾਸ ਲੱਗੀ। ਇੰਨੇ ਚਿਰ 'ਚ ਕਨੀਜ਼ ਬੇਗਮ ਅੰਦਰ ਵੜ ਕੇ ਆਖਣ ਲੱਗੀ, ਵੇ ਪੁੱਤ ਰੌਣਕ ਉੱਲਾ, ਅੱਜ ਤੂੰ ਰੋਟੀ ਖਾਣੀ ਵੀ ਭੁੱਲ ਗਿਆ ਹੈ। ਅਜੇ ਉਹ ਇੰਨਾ ਹੀ ਆਖ ਰਹੀ ਸੀ ਅਤੇ ਮੀਆਂ ਸੁਭਾਨ ਉੱਲਾ ਨੇ ਕਨੀਜ਼ ਬੇਗਮ ਨੂੰ ਬਾਹਰ ਸੱਦ ਕੇ ਆਖਿਆ, ਤੂੰ ਅਨਪੜ੍ਹ ਦੇ ਜਾਲ ਹੀ ਰਹਿਣਾ ਹੈ। ਮਸਲੇ ਮਸਾਇਲ ਦੀ ਗੱਲ ਹੋ ਰਹੀ ਹੋਵੇ ਅਤੇ ਵਿੱਚ ਲੱਤ ਨਹੀਂ ਮਾਰੀ ਦੀ, ਇੱਥੇ ਬਹਿ ਜਾ ਮੇਰੇ ਕੋਲ, ਐਵੇਂ ਰੌਣਕ ਨੂੰ ਤੰਗ ਕਰਨੀ ਹੈ, ਖਾ ਲਏਗਾ ਆਪੇ ਉਹ ਰੋਟੀ। ਆਲਮਾਂ ਨੂੰ ਤਾਂ ਨਿਰੀ ਇਲਮ ਦੀ ਭੁੱਖ ਹੁੰਦੀ ਹੈ, ਉਹ ਆਪਣੀ ਭੁੱਖ ਇਲਮ ਅਤੇ ਨੂਰ ਨਾਲ ਬੁਝਾ ਲੈਂਦੇ ਨੇ। ਕਨੀਜ਼ ਬੇਗਮ ਥੱਲੇ ਹੀ ਮੀਆਂ ਸੁਭਾਨ ਉੱਲਾ ਕੋਲ ਬਹਿ ਕੇ ਆਖਣ ਲੱਗੀ, ਵੇਖੋ ਨਾ ਰੌਣਕ ਉੱਲਾ ਦੇ ਅੱਬਾ, ਇਹ ਹੈੱਡ ਕਲਰਕ ਦੀ ਜਵਾਨ ਬੀਵੀ ਨੂੰ ਕੀ ਔਰ ਹੈ, ਰੋਜ਼ ਦਿਹਾੜੀ ਆ ਵੜਦੀ ਹੈ। ਮੀਆਂ ਸੁਭਾਨ ਉੱਲਾ ਨੇ ਘੂਰ ਕੇ ਵੇਖਿਆ ਅਤੇ ਆਖਣ ਲੱਗਾ, ਜੇ ਕੋਈ ਅਕਲਮੱਤ ਨਾ ਹੋਵੇ ਤਾਂ ਚੁੱਪ ਹੀ ਚੰਗੀ ਹੁੰਦੀ ਹੈ। ਆਖਿਆ ਜੋ ਏ, ਤੂੰ ਅਨਪੜ੍ਹ ਏ, ਕੀ ਦੱਸਾਂ ਤੈਨੂੰ ਇਸ ਵਿਚਾਰੀ ਨੂੰ ਕਿਹੜੀ ਕਿਹੜੀ ਬਿਮਾਰੀ ਹੈ। ਬਾਲ ਬੱਚਾ ਨਹੀਂ ਹੁੰਦਾ, ਘਰ 'ਚ ਖਿਲ ਖਿਲ ਰਹਿੰਦੀ ਏ ਅਤੇ ਸੱਸ ਹਰ ਵੇਲੇ ਆਡਾ ਲਾਈ ਰੱਖਦੀ ਹੈ। ਰੌਣਕ ਉੱਲਾ ਵਿਚਾਰਾ ਇਹਦੇ ਖਾਵੰਦ ਲਈ ਵੀ ਤਵੀਤ ਦਿੰਦਾ ਹੈ ਅਤੇ ਸ਼ਬਾਨਾ ਨੂੰ ਦਮ ਕਰਦਾ ਹੈ। ਤੂੰ ਸੁਣਿਆ ਨਹੀਂ ਕਦੀ, ਦਰਦ ਦਿਲ ਕੇ ਵਾਸਤੇ ਪੈਦਾ ਕੀਆ ਇਨਸਾਨ। ਚਲੋ ਅੱਛਾ, ਤੁਸੀਂ ਦੋਵੇਂ ਪਿਓ ਪੁੱਤ ਜਾਣਦੇ ਹੋਗੇ, ਮੈਂ ਕੀ ਜਾਣਨਾ ਏ, ਜਿਹੜੀ ਇੱਲ ਦਾ ਨਾਂ ਕੋਕੋ ਨਹੀਂ ਜਾਣਦੀ। ਇਹ ਆ ਕੇ ਕਨੀਜ਼ ਬੇਗਮ ਚੁੱਪ ਕਰਕੇ ਬਹਿ ਗਈ। ਉੱਧਰ ਮੌਲਵੀ ਰੌਣਕ ਉੱਲਾ ਅਤੇ ਸ਼ਬਾਨਾ ਵੀ ਮਸਲੇ ਦੀ ਗੰਭੀਰਤਾ ਉੱਤੇ ਵਿਚਾਰ ਵਟਾਂਦਰਾ ਕਰਦੇ ਕਰਦੇ ਕਿਸੇ ਬੰਨੇ ਲੱਗਣ ਵਾਲੇ ਹੋ ਗਏ ਸਨ। ਮੀਆਂ ਰੌਣਕ ਉੱਲਾ ਅਜੇ ਖੁੱਲ੍ਹ ਕੇ ਤਾਂ ਨਹੀਂ ਸੀ ਕੁਝ ਆਖਦਾ ਵੀ ਸ਼ਬਾਨਾ ਦੀ ਮਰਜ਼ੀ ਦਾ
बुआ अजे पूरा पूरी तरह नहीं सी खुलिया। वो बड़ी टो टो के पैर रखता होया शबाना दे अंदर होने वाली लुकण मिट्टी दे खेल तीक पुजन दा यतन कर रहा सी। ते अपनी मर्जी नू रब दी मर्जी आके शबाना कोलों मसलियां दा छटापू कढ़ा के ये वेखना चाहुंदा सी कि शबाना अपने घर तों उहदे घर तीक दे सारे घुरे एक लत नाल टप्पण दी सत्या भी रखदी है कि नहीं। उहदी नीयत दी नबज़ ते हथ रखण लग्या उहनूं अपणियां उंगलियां ते बड़े ध्यान दी लोड़ सी। वो अपनी नीयत की नबज़ के सारे लीड़े अजे तो नहीं सी लाउंदा पई। शबाना की नीयत अजे अल्फ लीला नहीं सी हुई। मीए रौनकुल्ला अपना सारा इलम अकल हुशियारी ते चांदी शाह दे दरस चो सिखी सारी उस्ताकारी नूं वरतदे हुए शबाना नूं एक लम्मा सवाल किया। वेखो शबाना बीबी, किसी दुआ दारू ते दम दरूद का उस वेले तक कोई अमल ते असर नहीं हुंदा जिन्ना चिर मरीज़ दे मसाण दे मर्ज़ जां पाए हुए तवीतां दा पक्का पक्का इलम नहीं हुंदा। अज हैड क्लर्क खुदा बख्श ने ते एक एक गल दा नखेड़ा मेरे अगे कर दिता है। कोई लुकी ढकी गल रह नहीं गई जिहड़ी उन्हां मेरे नाल ना कीती होवे। हुण तू यह दस भी उस घर च वसेबा करन वास्ते तू मिट्टी नाल मिट्टी हो सकनी है कि नहीं। तू उन्हां मां पुत्तां दे पैरां च हयाती गल सकनी है कि नहीं। अपने यारां किले ਭੋਏ ਖੁਦਾ ਬਖਸ਼ ਦੇ ਭਤੀਜਿਆਂ ਤੋਂ ਵਾਰ ਸਕਦੀ ਹੈ ਕਿ ਨਹੀਂ। ਆਪਣੀ ਗੋਦ ਨੂੰ ਸਾਰੀ ਉਮਰ ਸੁੰਨੀ ਰੱਖਣ ਦੀ ਹਿੰਮਤ ਤੇਰੇ 'ਚ ਹੈ ਕਿ ਨਹੀਂ। ਮੀਆਂ ਰੌਣਕੁੱਲਾ ਨੇ ਜਦੋਂ ਇਹ ਸਾਰੀਆਂ ਗੱਲਾਂ ਸ਼ਬਾਨਾ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕੀਤੀਆਂ ਤੇ ਸ਼ਬਾਨਾ ਦੀਆਂ ਅੱਖਾਂ 'ਚੋਂ ਪਾ ਪਾ ਪੱਕਾ ਗਲੇਡੂ ਤ੍ਰਿਪ ਤ੍ਰਿਪ ਕਰਕੇ ਇੰਝ ਡਿੱਗਾ ਜਿਵੇਂ ਕਿਸੇ ਗਰੀਬ ਦੀ ਛੱਤ ਦਾ ਪਰਨਾਲਾ ਜੜੋਂ ਉੱਖੜ ਕੇ ਡਿੱਗ ਪਿਆ ਹੋਵੇ। ਮੀਆਂ ਰੌਣਕ ਨੇ ਜਦੋਂ ਸ਼ਬਾਨਾ ਦੇ ਸਬਰ ਦੀ ਆੜ ਉੱਛਲਦੀ ਵੇਖੀ ਤੇ ਉਹਨੂੰ ਆਪਣੀ ਹੁਸ਼ਿਆਰੀ ਦੇ ਢੱਗਿਆਂ ਨੂੰ ਹੋਰ ਚੂੰਡੀ ਦਿੱਤੀ। ਉਹਦੇ ਸ਼ਬਦਾਂ ਦੀ ਦੂਜੀ ਵਾਛੜ ਪੈਣ ਹੀ ਲੱਗੀ ਸੀ ਕਿ ਸ਼ਬਾਨਾ ਨੇ ਹੱਥ ਦਾ ਇਸ਼ਾਰਾ ਕਰਕੇ ਡੱਕ ਦਿੱਤਾ। ਆਖਣ ਲੱਗੀ, ਮੀਆਂ ਜੀ ਮੱਕਿਓਂ ਪਰੇ ਉਜਾੜਾ। ਹੁਣ ਆਖਣ ਸੁਣਨ ਅਤੇ ਆਖਣ ਗੋਲਣ ਵਾਲੀ ਕਿਹੜੀ ਗੱਲ ਰਹਿ ਗਈ ਹੈ? ਮੇਰੀਆਂ ਬੇੜੀਆਂ 'ਚ ਵੱਟੇ ਪਾਉਣ ਵਾਲੀ ਮੇਰੀ ਮਾਂ ਜਿਹੜੀ ਕਬਰਾਂ 'ਚ ਜਾ ਕੇ ਸੌਂ ਗਈ ਹੈ, ਉਹਨੂੰ ਕਿਵੇਂ ਦੱਸਾਂ ਉਹਦੇ ਦਿੱਤੇ ਹੋਏ ਵਿਗੋਚੇ? ਕਿੱਦਾਂ ਦੱਸਾਂ ਆਪਣੇ ਵਕਤਾਂ ਦੀ ਕਹਾਣੀ? ਤੁਸੀਂ ਮੀਆਂ ਜੀ ਹੁਣ ਇੰਨਾ ਹੀ ਦੱਸ ਦਿਓ ਕਿ ਮੇਰਾ ਸਾਈਂ ਮੇਰੇ ਲੇਖਾਂ ਨੂੰ ਲੀਕ ਲਾਉਣ ਵਾਸਤੇ ਹੁਣ ਕਿੰਜ ਦੇ ਸੰਬੰਧ ਕੀਤੀ ਬੈਠਾ ਹੈ। ਮੀਏ ਰੌਣਕ ਨੇ ਆਖਿਆ, ਵੇਖ ਸ਼ਬਾਨਾ ਬੀਬੀ, ਅੱਲਾਹ ਤਾਲਾ ਫਰਮਾਉਂਦੇ ਨੇ ਕਿ ਬੇਸ਼ੱਕ ਮੈਂ ਸਬਰ ਕਰਨ ਵਾਲਿਆਂ ਦੇ ਨਾਲ ਹਾਂ। ਜੇ ਤੂੰ ਸਬਰ ਕਰ ਲਵੇਂ ਤਾਂ ਚੰਗੀ ਗੱਲ ਹੈ, ਜੇ ਮੈਂ ਖੁਦਾ ਬਖਸ਼ ਦੀਆਂ ਗੱਲਾਂ ਕਰਨ ਲੱਗ ਪਿਆ ਤਾਂ ਤੇਰੇ ਤੋਂ ਜਰੀਆਂ ਨਹੀਂ ਜਾਣੀਆਂ। ਖੁਦਾ ਬਖਸ਼ ਸਾਹਿਬ ਫਰਮਾਉਂਦੇ ਸਨ ਕਿ ਜੇ 11 ਕਿੱਲੇ ਭੋਏ ਨਾ ਹੁੰਦੇ ਜਾਂ ਮੈਨੂੰ ਕਿੱਧਰੋਂ ਚੱਜ ਦਾ ਸਾਕ ਲੱਭ ਜਾਂਦਾ ਤੇ ਮੈਂ ਕਦੋਂ ਦੇ ਸ਼ਬਾਨਾ ਵਾਲੇ ਰੱਸੇ ਲਵੇਟ ਦਿੱਤੇ ਹੋਣੇ ਸੀ। ਮੇਰੀ ਮਾਂ ਨੂੰ ਘਰ 'ਚ ਇੱਕ ਕੰਮ ਕਾਜ ਕਰਨ ਵਾਲੀ ਦੀ ਲੋੜ ਵੀ ਹੈ, ਨਹੀਂ ਤੇ ਸ਼ਬਾਨਾ 'ਚ ਕੀ ਰੱਖਿਆ ਏ? ਨਾਲ ਹੀ ਰੌਣਕੁੱਲਾ ਆਖਿਆ, ਵੇਖ ਬੀਬੀ ਸ਼ਬਾਨਾ, ਭਾਵੇਂ ਇਹ ਗੱਲਾਂ ਸੱਚੀਆਂ ਨੇ ਪਰ ਜੇ ਤੂੰ ਹੈੱਡ ਕਲਰਕ ਨੂੰ ਦੱਸ ਦਿੱਤੀਆਂ ਤੇ ਦਮ ਦਰੂਦ ਤੇ ਮੁੱਕ ਹੀ ਜਾਣਾ ਹੈ, ਨਾਲ ਤੈਨੂੰ ਰਾਹ ਖੇੜੇ ਦੀ ਸੇਧ ਦੱਸਣ ਵਾਲਾ ਵੀ ਕੋਈ ਨਹੀਂ ਲੱਭਣਾ। ਸ਼ਬਾਨਾ ਨੇ ਅੱਖਾਂ ਪੂੰਝ ਕੇ ਆਖਿਆ, ਮੀਆਂ ਰੌਣਕੁੱਲਾ ਜੀ ਹੁਣ ਦੱਸਣ ਸੁਣਨ ਵਾਲਾ ਰਹੀ ਕੀ ਗਿਆ ਹੈ? ਮੈਂ ਕਿਹਦੇ ਨਾਲ ਹਨੇਰੇ ਭਿੰਡੇ ਨੇ? ਗੱਲ ਤਾਂ ਸਾਰੀ ਨਿੱਤਰ ਨਿਖੜ ਕੇ ਸਾਹਮਣੇ ਆ ਗਈ ਹੈ। ਹੁਣ ਤਾਂ ਇੰਝ ਹੀ ਹੈ ਕਿ ਵੇਲੇ ਦੀ ਨਮਾਜ਼ ਅਤੇ ਇੱਕ ਵੇਲੇ ਦੀਆਂ ਟੱਕਰਾਂ, ਮੈਂ ਹੁਣ ਕਾਹਨੂੰ ਉਮਰ ਗਾਲਣੀ ਹੈ? ਇਹ ਆਖ ਕੇ ਸ਼ਬਾਨਾ ਘਰ ਨੂੰ ਚਲੀ ਗਈ। ਕੁਫਤਾਂ ਦੀਆਂ ਬਾਂਗਾਂ ਪਿੱਛੋਂ ਲੋਕ ਅੰਦਰ ਬਾਹਰ ਹੋ ਗਏ ਸਨ, ਗਲੀਆਂ ਵਿਹਲੀਆਂ ਸਨ ਅਤੇ ਇੱਕ ਦਿਨ ਖੁਦਾ ਬਖਸ਼ ਮਲਕੜੀ ਆਪਣੀ ਗਲੀ ਤੋਂ ਬੁਲਾ ਕੇ ਮੀਏ ਰੌਣਕੁੱਲਾ ਦਾ ਜਾਬੂਆ ਖੜਕਾਇਆ। ਰੌਣਕੁੱਲਾ ਅੰਦਰੋਂ ਘਾਬਰਿਆ ਘਾਬਰਿਆ ਅਤੇ ਉੱਤੋਂ ਬਿਸਮਿਲਾ ਬਿਸਮਿਲਾ ਕਰਦਾ ਹੈੱਡ ਕਲਰਕ ਨੂੰ ਅੰਦਰ ਲੈ ਆਇਆ। ਮੰਜੀ ਡਾ ਕੇ ਆਖਣ ਲੱਗਾ, ਚੌਧਰੀ ਜੀ ਇਸ ਵੇਲੇ ਤਸ਼ਰੀਫ ਲਾਇਓ, ਖੈਰ ਤੇ ਹੈ ਬਿਸਮਿਲਾ? ਖੁਦਾ ਬਖਸ਼ ਨੇ ਆਖਿਆ, ਮੀਆਂ ਜੀ ਸ਼ਬਾਨਾ ਉੱਤੇ ਤੁਹਾਡੇ ਦਮ ਦਾਰੂ ਦਾ ਅਸਰ ਤਾਂ ਉਲਟਾ ਹੀ ਹੁੰਦਾ ਜਾਪਦਾ, ਉਹਨੇ ਤਾਂ ਸਗੋਂ ਹੀ ਪੁੱਠੀਆਂ ਚੁੱਕ ਲਈਆਂ ਨੇ ਅਤੇ ਵਧੇਰੇ ਖੌਰੂ ਪਾਉਣ ਲੱਗ ਪਈ ਹੈ। ਉਹ ਤਾਂ ਹੁਣ ਲੱਗਦੀ ਹੈ ਮੇਰੀ ਖੁਰਲੀ ਤੋਂ ਕਿੱਲਾ ਪਟਾਊ ਏ, ਐਵੇਂ ਹਵਾ 'ਚ ਤਲਵਾਰਾਂ ਮਾਰਨ ਲੱਗ ਪਈ ਹੈ। ਕਿਧਰੇ ਤੁਸੀਂ ਤਾਂ ਨਹੀਂ ਕੁਝ ਆਖ ਦਿੱਤਾ? ਰੌਣਕੁੱਲਾ ਨੇ ਪੱਟੇ ਸਵਾਰੇ ਕੀਤੇ ਅਤੇ ਆਖਿਆ, ਅਸਤ ਗਫਾਰ ਪੜੋ ਚੌਧਰੀ ਜੀ, ਮੁਨਾਫਕ ਨਾਲੋਂ ਕਾਫਰ ਚੰਗਾ ਹੁੰਦਾ ਜੀ। ਰੱਬ ਦਾ ਕਰਮ ਏ ਅਸੀਂ ਹਜ਼ਰਤ ਚਾਂਦੀ ਸ਼ਾਹ ਦੇ ਦਰਸ 'ਚੋਂ ਇਲਮ ਨਾਲ ਮਾਲਾ ਮਾਲ ਹੋ ਕੇ ਦੁਨੀਆਂ ਦੇ ਮਾਲ ਅਤੇ ਲੋਭ ਕੋਲੋਂ ਦੂਰ ਹੋ ਗਏ ਹਾਂ। ਆਲਮਾਂ ਦਾ ਕੰਮ ਦੋ ਸਿਰਾਂ ਨੂੰ ਜੋੜਨਾ, ਬੁਰਾਈਆਂ ਤੋਂ ਮੋੜਨਾ, ਵਿਛੜਿਆਂ ਨੂੰ ਮਿਲਾਉਣਾ ਅਤੇ ਨਫਾਕ ਦਾ ਮੁੱਢ ਮੁਕਾਉਣਾ ਹੈ।
ਤੁਸੀਂ ਮੈਨੂੰ ਇਹ ਦੱਸੋ ਚੌਧਰੀ ਜੀ, ਸ਼ਬਾਨਾ ਬੀਬੀ ਹੁਣਾਂ ਦੀ ਕੀ ਹੈ ਬਿਸਮਿਲ੍ਲਾ? ਖੁਦਾ ਬਖਸ਼, ਆਖਿਆ ਮੀਆਂ ਜੀ, ਉਹ ਤੇ ਨੱਕ ਨੱਕ ਆਈ ਪਈ ਜੀ, ਅੱਠੇ ਪੈਰ ਮਤੱਕਾ ਲਾਈ ਬੈਠੀ। ਮੀਆਂ ਰੌਣਕ ਜਾਣ ਕੇ ਸੋਚਾਂ 'ਚ ਚੁੱਭੀ ਮਾਰ ਗਿਆ ਤੇ ਖੁਦਾ ਬਖਸ਼ ਨੇ ਆਖਿਆ, ਮੀਆਂ ਜੀ, ਤੁਸੀਂ ਤੇ ਮੇਰੇ ਨਾਲੋਂ ਵੀ ਬਹੁਤੇ ਦੁਖੀ ਹੋ ਗਏ, ਕੋਈ ਉੱਤਰ ਪੁੱਤਰ ਤੇ ਦਿਓ। ਰੌਣਕ ਨੇ ਆਖਿਆ, ਚੌਧਰੀ ਜੀ, ਜਿਹੜੇ ਜਿਲਣ 'ਚ ਤੁਸਾਂ ਧੱਕਾ ਦਿੱਤਾ ਹੈ, ਮੈਨੂੰ ਟੋਹ ਟੋਹ ਕੇ ਪੈਰ ਰੱਖਣੇ ਪੈ ਰਹੇ ਨੇ। ਸ਼ਬਾਨਾ ਬੀਬੀ ਨੂੰ ਮੈਂ ਰੱਬ ਦੇ ਕਹਿਰ ਤੋਂ ਡਰਾਇਆ, ਤੁਹਾਡੀ ਭਲਮਾਨਸੀ ਦਾ ਵਾਸਤਾ ਦਿੱਤਾ ਤੇ ਕਬਰ ਦੇ ਅਜ਼ਾਬ ਨੂੰ ਆਪਣੀ ਤਲੀ 'ਤੇ ਰੱਖ ਕੇ ਵਿਖਾਇਆ, ਪਰ ਉਹ ਇੱਕੋ ਹੀ ਗੱਲ 'ਤੇ ਅੜੀ ਬੈਠੀ ਹੈ ਕਿ ਖੁਦਾ ਬਖਸ਼ ਮੇਰੀਆਂ 11 ਕਿੱਲੇ ਭੋਏ ਵਾਸਤੇ ਹੀ ਮੇਰੇ ਨਾਲ ਜੁੜੀ ਬੈਠਾ ਹੈ, ਨਹੀਂ ਤਾਂ ਉਹਨੂੰ ਮੇਰੇ ਨਾਲ ਲਾਕਾ ਦੇਖਾ ਨਹੀਂ। ਤੁਸੀਂ ਚੌਧਰੀ ਜੀ, ਕਿਸ ਤਰ੍ਹਾਂ ਉਹ ਕਿੱਲੇ ਵਿਕਵਾ ਦਿਓ ਅਤੇ ਬਾਂਸ ਬਾਂਸਰੀ ਦੋਵੇਂ ਟੁੱਟ ਜਾਣ, ਅਤੇ ਨਾਲੇ ਥੋੜ੍ਹਾ ਜਿਹਾ ਹੱਥ ਕਰੜਾ ਕਰੋ, ਕਿਉਂ ਜੇ ਹੁਕਮ ਹੈ ਬਦਜ਼ਬਾਨ ਜਨਾਨੀਆਂ ਨੂੰ ਸਖਤੀ ਦੀ ਲੋੜ ਹੁੰਦੀ ਹੈ, ਸਗੋਂ ਡੰਡਾ ਵਰਤਣ ਦਾ ਹੁਕਮ ਹੈ। ਇੰਜ ਦੀਆਂ ਕੁਝ ਸਿਆਣੀਆਂ ਸਿਆਣੀਆਂ ਗੱਲਾਂ ਪੱਲੇ ਬੰਨ ਕੇ ਖੁਦਾ ਬਖਸ਼ ਘਰ ਨੂੰ ਵਗ ਗਿਆ ਅਤੇ ਦੂਜੇ ਦਿਹਾੜੇ ਸ਼ਬਾਨਾ ਅੰਦਰ ਵੜਦੀਆਂ ਮੀਆਂ ਰੌਣਕੁੱਲਾ ਦੀ ਅਕਲ ਨੂੰ ਦਾਦ ਦੇ ਕੇ ਆਖਣ ਲੱਗੀ, ਮੀਆਂ ਜੀ, ਗੱਲ 'ਤੇ ਨੰਗੀ ਹੋ ਕੇ ਚਾਨਣ ਵਾਂਗੂ ਸਾਹਮਣੇ ਆ ਗਈ ਹੈ। ਖੁਦਾ ਬਖਸ਼ ਨੇ ਉਹੀ ਗੱਲ ਕੀਤੀ ਜਿਹੜੀ ਤੁਸਾਂ ਦੱਸੀ ਸੀ ਕਿ ਤੇਰੀ 11 ਏਕੜ ਭੋਈ ਉਹਦੀ ਮਾਰ ਥੱਲੇ ਨੇ। ਅੱਜ ਬੜੀ ਚਲਾਕੀ ਨਾਲ ਖੁਦਾ ਬਖਸ਼ ਨੇ ਅੰਦਰਲੀ ਗੱਲ ਬਾਹਰ ਕੱਢ ਕੇ ਆਪ ਆਖ ਦਿੱਤੀ ਜੇ ਕਿ ਜ਼ਮੀਨ ਕੀ ਦਿੰਦੀ ਏ, ਇਹਨੂੰ ਵੇਚ ਕੇ ਸ਼ਹਿਰ ਪੱਕਾ ਮਕਾਨ ਪਵਾ ਲਈਏ। ਮੀਏ ਰੌਣਕੁੱਲਾ ਨੇ ਵਾਲਾਂ 'ਚ ਉਂਗਲੀਆਂ ਫੇਰ ਕੇ ਆਖਿਆ, ਸ਼ਬਾਨਾ ਬੀਬੀ, ਇਲਮ 'ਚ ਬੜੀ ਤਾਕਤ ਅਤੇ ਸਦਾਕਤ ਏ, ਚਲੋ ਚੰਗਾ ਹੋਇਆ ਲੱਤ ਨੇੜਿਓਂ ਛੁੱਟਾ, ਸੁਭਾਨ ਉੱਲਾ, ਬੜਾ ਕਰਮ ਹੈ ਰੱਬ ਦਾ, ਇਹ ਉਹਦਾ ਹੀ ਦਿੱਤਾ ਹੋਇਆ ਇਲਮ ਏ। ਹੁਣ ਸ਼ਬਾਨਾ ਬੀਬੀ ਨੂੰ ਆਪਣੀ ਅਕਲ ਨੂੰ ਆਪ ਵਰਤ ਲੈ, ਸਾਡਾ ਕੰਮ ਹੈ ਭੁੱਲੇ ਭਟਕੇ ਭਟਕਿਆਂ ਨੂੰ ਰਾਹ ਪਾਉਣਾ, ਹੁਣ ਮੰਜ਼ਿਲ 'ਤੇ ਪੁੱਜਣਾ ਤੇਰਾ ਕੰਮ ਹੈ। ਇਹ ਸੁਣ ਕੇ ਸ਼ਬਾਨਾ ਆਪਣੀ ਮੰਜ਼ਿਲ ਨੂੰ ਹਨੇਰੇ 'ਚ ਟੋਲਦੀ ਟੋਲਦੀ ਆਪਣੇ ਘਰ ਦੇ ਰਾਹੀ ਪੈ ਗਈ। ਅੱਜ ਘੱਟੋ ਘੱਟ ਅੱਧਾ ਪਿੰਡ ਹੈੱਡ ਕਲਰਕ ਦੇ ਵਿਹੜੇ 'ਚ ਇਕੱਠਾ ਹੋਇਆ ਪਿਆ ਸੀ। ਬਨੇਰਿਆਂ 'ਤੇ ਜਨਾਨੀਆਂ ਮੂੰਹਾਂ 'ਤੇ ਉਂਗਲਾਂ ਰੱਖ ਕੇ ਬੜੇ ਧਿਆਨ ਨਾਲ ਲੜਾਈ ਦੇ ਬਦਲਦੇ ਪੈਂਤਰੇ ਵੇਖ ਰਹੀਆਂ ਸਨ। ਆਪਣੀ ਆਪਣੀ ਖਸਲਤ ਮੁਜਬ ਕੁਝ 'ਤੇ ਖੀ ਖੀ ਕਰਕੇ ਹੱਸਦੀਆਂ ਸਨ ਅਤੇ ਕਈ ਸ਼ਬਾਨਾ ਦੀ ਬਾਹਾਂ 'ਤੇ ਪਏ ਨੀਲ ਅਤੇ ਖੁੱਲ੍ਹੇ ਵਾਲਾਂ ਨਾਲ ਰੋਂਦੀ ਸ਼ਬਾਨਾ ਨੂੰ ਵੇਖ ਕੇ ਆਪਣੇ ਅੱਥਰੂ ਪੂੰਝ ਰਹੀਆਂ ਸਨ। ਬਾਲ ਖੁਰਲੀਆਂ 'ਤੇ ਚੜ੍ਹ ਕੇ ਬੜੇ ਧਿਆਨ ਨਾਲ ਤਮਾਸ਼ਾ ਵੇਖ ਰਹੇ ਸਨ। ਵਿੱਚੋਂ ਵਿੱਚ ਆਖਦੇ, ਮੱਚ ਮੱਚ ਲੜਾਈਏ, ਧੇਲੇ ਦਾ ਗੁੜ ਖਾਈਏ। ਪਿੰਡ ਦੇ ਲੋਕਾਂ ਦੀ ਵੱਡੀ ਤੋਂ ਵੱਡੀ ਐਯਾਸ਼ੀ ਵੀ ਹੈ ਅਤੇ ਕਿਸੇ ਘਰ 'ਚ ਰੰਨ ਖਸਮ ਦੀ ਲੜਾਈ ਹੁੰਦੀ ਹੈ। ਕੋਈ ਕੋਈ ਵਿੱਚੋਂ ਝੂਠੀ ਜੀ ਕੋਸ਼ਿਸ਼ ਕਰਕੇ ਖੁਦਾ ਬਖਸ਼ ਦੇ ਹੱਥੋਂ ਸੋਟਾ ਫੜਨ ਦੀ ਕੋਸ਼ਿਸ਼ ਕਰਦਾ ਅਤੇ ਖੁਦਾ ਬਖਸ਼ ਤੱਤਾ ਹੋ ਕੇ ਆਖਦਾ, ਖਬਰਦਾਰ ਜੇ ਮੇਰੇ ਲਈ ਮੇਰੇ ਕੋਈ ਨੇੜੇ ਆਇਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਏਗਾ। ਸ਼ਬਾਨਾ ਭੋਏ 'ਤੇ ਬਹਿ ਕੇ ਆਪਣੇ ਗੋਡਿਆਂ 'ਚ ਮੂੰਹ ਦੇ ਕੇ ਕੁਝ ਚਿਰ ਰੋਂਦੀ ਰਹੀ ਅਤੇ ਖੁਦਾ ਬਖਸ਼ ਗੰਦੀਆਂ ਗਾਲਾਂ ਕੱਢਦਾ। ਜਦੋਂ ਸ਼ਬਾਨਾ ਦੀ ਮਰੀ ਹੋਈ ਮਾਂ 'ਤੇ ਵੀ ਬੇਹਿਆਈ ਦੇ ਚਿੱਕੜ ਪਾਉਣ ਲੱਗਾ ਤਾਂ ਸ਼ਬਾਨਾ ਨੇ ਹੱਥ ਜੋੜ ਕੇ ਆਖਿਆ, ਵੇ ਖੁਦਾ ਬਖਸ਼ਾ, ਮੇਰੀ ਭਾਵੇਂ ਖੱਲ ਖਿੱਚ ਲਾ, ਉਸ ਮਰਨ ਵਾਲੇ ਨੂੰ ਕੁਝ ਨਾ ਆਖੀ, ਮੇਰਾ ਇਸ ਦੁਨੀਆਂ 'ਤੇ ਕੋਈ ਨਹੀਂ ਹੋ ਜਿਹੜਾ ਤੇਰਾ ਹੱਥ ਡੱਕੇ ਅਤੇ ਮੂੰਹ ਫੜੇ, ਮੇਰੇ 'ਤੇ ਹੱਥ ਚੁੱਕਿਆ ਹੀ ਅਤੇ ਜਰ ਲਾਂਗੀ, ਪਰ ਤੇਰੀ ਜੀਭ ਦਾ ਡੰਗ ਨਹੀਂ ਉਹ ਝੱਲਿਆ ਜਾਣਾ, ਉਸ ਮਰਨ ਵਾਲੇ ਨੇ ਤੇਰਾ ਵੀ ਵਿਗਾੜਿਆ, ਉਹਨੇ ਇਹੀ ਬਦਮਾਸ਼ੀ ਕੀਤੀ ਸੀ ਕਿ ਮੇਰਾ ਵਿਆਹ ਤੇਰੇ ਨਾਲ ਕਰ ਦਿੱਤਾ। ਖੁਦਾ ਬਖਸ਼ ਨੇ ਹੱਥ 'ਚ ਫੜਿਆ ਸੋਟਾ ਉੱਗਰ ਕੇ ਆਖਿਆ, ਜਿਸ ਤਰ੍ਹਾਂ ਦੀ ਉਹ ਲੁੱਚੀ ਸੀ ਉਂਝ ਦੀ ਤੂੰ ਨਿਕਲੀ ਹੈ। ਇਹ ਆ ਕੇ ਖੁਦਾ ਬਖਸ਼ ਨੇ ਸ਼ਬਾਨਾ ਦੇ ਬਾਰੂਦੀ ਫੀਤੇ ਨੂੰ ਅੱਗ ਲਾ ਦਿੱਤੀ, ਉਹਨੂੰ ਚੰਗਾ ਮੰਦਾ ਭੁਲਾ ਦਿੱਤਾ। ਉਹਦੀਆਂ ਅੱਖਾਂ ਵਿੱਚ ਰੱਤ ਉੱਭਰ ਆਈ, ਉਹਦਾ ਗੁੱਸਾ ਦੀਦ ਲਿਹਾਜ਼ ਦੇ ਕੰਢਿਆਂ ਤੋਂ ਬਾਹਰ ਆ ਗਿਆ। ਉਹਨੇ ਆਪਣੀ ਵੀਣੀ ਉੱਤੇ ਡੰਡੇ ਦੀ ਪਈ ਹੋਈ ਲਾਸ਼ 'ਤੇ ਹੱਥ ਫੇਰ ਕੇ ਆਖਿਆ, ਖੁਦਾ ਬਖਸ਼, ਤੂੰ ਮੇਰੇ ਅੰਦਰ ਸਬਰ ਦੇ ਸੰਗਲ ਨਾਲ ਜੋੜੀਆਂ ਹੋਈਆਂ ਮਜਬੂਰੀਆਂ ਨੂੰ ਸੋਟੇ ਨਾਲ ਹਿੱਕ ਕੇ ਮੇਰੀ ਜੀਭ ਦੇ ਮੈਦਾਨ ਉੱਤੇ ਲੈ ਆਇਆ ਅਤੇ ਹੁਣ ਸਾਰਾ ਪਿੰਡ ਉਹਨਾਂ ਨੂੰ ਵੇਖ ਸੋਹਣੀ ਲਵੇ ਅਤੇ ਚੰਗਾ ਏ। ਮੈਂ ਆਪਣੇ ਹੌਸਲੇ ਦੇ ਪੰਛੀ ਨੂੰ ਆਪਣੇ ਅੰਦਰ ਸ਼ਰਾਫਤ ਦੇ ਆਲੇ 'ਚ ਤਾੜੀ ਰੱਖਿਆ ਸੀ, ਪਰ ਤੂੰ ਜੇ ਅੱਜ ਉਸੇ ਬੂਹੇ ਦੀ ਚੁੱਥੀ ਪੁੱਟੀ ਛੱਡੀ ਏ ਤਾਂ ਸਾਰਾ ਮੁਲਕ ਉਸ ਪੰਛੀ ਦੀਆਂ ਡਾਡਾਂ ਕਿਉਂ ਨਾ ਸੁਣੇ। ਤੂੰ ਇੱਕ ਭਲੀ ਮਾਨਸ ਅਤੇ ਸਾਊ ਜਨਾਨੀ ਦੇ ਸਬਰ ਦੇ ਢੋਲ ਉੱਤੇ ਡੰਡਾ ਮਾਰਿਆ ਏ ਅਤੇ ਉਹਦੀ ਆਵਾਜ਼ ਸਾਰੇ ਜੱਗ ਦੇ ਕੰਨਾਂ 'ਚ ਕਿਉਂ ਨਾ ਪੈ ਜਾਏ। ਇਹ ਸਾਰੀਆਂ ਗੱਲਾਂ ਸ਼ਬਾਨਾ ਨੇ ਕੁਝ ਇਸ ਢੰਗ ਨਾਲ ਆਖੀਆਂ ਕਿ ਖੁਦਾ ਬਖਸ਼ ਦੀ ਮੁੱਠ ਡੰਡੇ 'ਤੇ ਢਿੱਲੀ ਪੈ ਗਈ। ਥੋੜ੍ਹਾ ਜਿਹਾ ਪਿਛਾਂ ਹਟ ਕੇ ਖਲੋ ਗਿਆ। ਸ਼ਬਾਨਾ ਦੋਵੇਂ ਹੱਥ ਉੱਤੇ ਚੁੱਕ ਕੇ ਆਖਣ ਲੱਗੀ, ਪਿੰਡ ਵਾਲਿਓ, ਮੈਂ ਕਿਆਮਤ ਵਾਲੇ ਦਿਹਾੜੇ ਤੁਹਾਡਾ ਗਲਮਾ ਫੜਾਂਗੀ,
ਜੇ ਤੁਸੀਂ ਅੱਜ ਖੁਦਾ ਬਖਸ਼ ਦੇ ਸਾਹਮਣੇ ਮੈਨੂੰ ਇਹ ਨਾ ਦੱਸਿਆ ਕਿ ਮੇਰਾ ਕਸੂਰ ਕੀ ਹੈ, ਮੈਂ ਲੁੱਚਪੁਣਾ ਕਿਹੜਾ ਕੀਤਾ ਹੈ, ਮੇਰੀ ਕਿਸ ਤਰ੍ਹਾਂ ਦੀ ਸੀ ਮਾਂ, ਮੈਂ ਆਪਣੇ ਖਾਵੰਦ ਤੋਂ ਵੱਖ ਕਿਸੇ ਨੂੰ ਖਾਵੰਦ ਵਰਗਾ ਵੇਖਿਆ ਸੀ ਕਿ ਨਹੀਂ, ਮੈਂ ਇਸ ਵਿਹੜੇ 'ਚ ਜਿੰਨਾ ਚਿਰ ਰਹੀ ਹਾਂ ਖੁਦਾ ਬਖਸ਼ ਦੀ ਇੱਜ਼ਤ ਬਣ ਕੇ ਰਹੀ ਹਾਂ ਕਿ ਨਹੀਂ। ਜੇ ਮੈਂ ਸੱਚੀ ਹਾਂ ਤਾਂ ਪਿੰਡ ਵਾਲਿਓ ਅੱਵਲ ਤਾਂ ਤੁਹਾਨੂੰ ਪਤਾ ਹੋਏਗਾ, ਨਹੀਂ ਤਾਂ ਪਤਾ ਨਹੀਂ ਪਤਾ ਤਾਂ ਅੱਜ ਮੇਰਾ ਸਬਰ ਚੀਕਾਂ ਮਾਰ ਕੇ ਆਖੇਗਾ ਕਿ ਮੈਂ ਖੁਦਾ ਬਖਸ਼ ਹੈੱਡ ਕਲਰਕ ਦੀ ਬੀਵੀ ਬਣ ਕੇ ਵੀ ਅੱਜ ਤੀਕ ਕੁਆਰੀ ਹਾਂ। ਮੈਂ ਮੌਲਵੀਆਂ ਪੰਡਿਤਾਂ ਹਕੀਮਾਂ ਅਤੇ ਵੈਦਾਂ ਕੋਲੋਂ ਆਪਣਾ ਨਹੀਂ ਖੁਦਾ ਬਖਸ਼ ਦਾ ਦਵਾ ਦਾਰੂ ਪੁੱਛਦੀ ਰਹੀ ਹਾਂ। ਇਹਨੇ ਅੱਜ ਤੀਕ ਮੈਨੂੰ ਮੇਰੀ ਭੋਏ ਵਾਂਗ ਹੀ ਜਾਣਿਆ, ਜੇ ਉਹਦੇ 'ਚੋਂ ਦਾਣਾ ਫੱਕਾ ਅਤੇ ਮੇਰੇ 'ਚੋਂ ਆਪਣੀਆਂ ਜ਼ਰੂਰਤਾਂ ਕੱਢੀਆਂ ਨੇ, ਮੈਂ ਵੀ ਆਪਣੀ ਜ਼ਮੀਨ ਵਾਂਗੂ ਮਿੱਟੀ ਬਣ ਕੇ ਇਹਦੇ ਪੈਰਾਂ ਥੱਲੇ ਵਿੱਚ ਹੀ ਰਹੀ। ਖੁਦਾ ਬਖਸ਼ ਇੰਨੀ ਬੇਇੱਜ਼ਤੀ ਦਾ ਭਾਰ ਨਾ ਚੁੱਕ ਸਕਿਆ ਅਤੇ ਫਿਰ ਹੌਲਾ ਹੋਣ ਤੋਂ ਬਚਣ ਲਈ ਇਹੋ ਜਿਹੇ ਹਥਿਆਰ ਨੂੰ ਵਰਤ ਗਿਆ ਜਿਹੜਾ ਉਹਦੀ ਆਪਣੀ ਹੀ ਧੌਣ 'ਤੇ ਫੱਟ ਪਾ ਗਿਆ। ਉਹਨੇ ਆਖਿਆ, ਦਫਾ ਹੋ ਜਾ ਮੇਰੀਆਂ ਅੱਖਾਂ ਤੋਂ, ਅੱਜ ਤੂੰ ਮੈਂ ਤੈਨੂੰ ਤਲਾਕ ਤਲਾਕ ਅਤੇ ਤਲਾਕ ਦਿੱਤੀ। ਇਹ ਸੁਣ ਕੇ ਲੋਕਾਂ ਮੂੰਹ 'ਚ ਉਂਗਲਾਂ ਪਾ ਲਈਆਂ ਅਤੇ ਥੂ ਥੂ ਕਰਦੇ ਘਰਾਂ ਨੂੰ ਚਲੇ ਗਏ। ਇੱਕ ਮੈਲੀ ਜਿਹੀ ਚੁੰਨੀ ਨੂੰ ਸਿਰ ਉੱਤੇ ਸਿੱਧਾ ਕੀਤਾ, ਜੁੱਤੀ 'ਤੇ ਦੂਜੇ ਪੈਰ ਨੂੰ ਲੱਭਦੀ ਰਹੀ ਪਰ ਨਾ ਲੱਭਿਆ। ਆਪਣੀ ਵੱਖੀ ਤੋਂ ਕੱਚ ਦੀ ਇੱਕ ਪਾਟੇ ਕੁੜਤੇ ਨੂੰ ਆਪਣੇ ਹੱਥ ਨਾਲ ਫੜ ਕੇ ਸ਼ਬਾਨਾ ਆਪਣੇ ਮਾਂ ਪਿਓ ਦੇ ਉਸ ਘਰ ਵੱਲ ਚਲੀ ਗਈ ਜਿੱਥੇ ਪਿਓ ਤੋਂ ਬਗੈਰ ਉਹਦੀ ਮਾਂ ਬਹਿਸ਼ਤਨ ਨੇ ਉਹਦਾ ਹੱਥ ਹੈੱਡ ਕਲਰਕ ਖੁਦਾ ਬਖਸ਼ ਨੂੰ ਇਸ ਵਾਸਤੇ ਫੜਾ ਦਿੱਤਾ ਸੀ ਕਿ ਸ਼ਬਾਨਾ ਦਾ ਇਸ ਜਹਾਨ 'ਤੇ ਹੋਰ ਕੋਈ ਹੈ ਨਹੀਂ ਸੀ। ਉਸ ਇਕੱਲੇ ਘਰ 'ਚ ਇਕੱਲਾ ਨੂਰਾ ਮੁਸੱਲੀ ਰਹਿੰਦਾ ਸੀ ਜਿਹੜੇ ਯਤੀਮ ਨੂੰ ਸ਼ਬਾਨਾ ਦੀ ਮਾਂ ਨਿੱਕੇ ਹੁੰਦਿਆਂ ਤੋਂ ਲੈ ਆਈ ਸੀ ਅਤੇ ਹੁਣ ਉਹਨੂੰ 21 ਸਾਲਾਂ ਦਾ ਸੀ, ਜਿਹੜਾ ਸ਼ਬਾਨਾ ਦੀ ਭੋਏ 'ਚ ਵਾਹੀ ਬੀਜੀ ਕਰਕੇ ਸੋਹਣੀ ਹਾੜੀ ਦੀ ਫਸਲ ਹੈੱਡ ਕਲਰਕ ਖੁਦਾ ਬਖਸ਼ ਦੇ ਘਰ ਸੁੱਟ ਆਉਂਦਾ ਹੁੰਦਾ ਸੀ। ਸ਼ਬਾਨਾ ਵੱਲ ਵੇਖ ਕੇ ਨੂਰੇ ਨੇ ਅੱਖਾਂ ਨੀਵੀਆਂ ਕਰ ਲਈਆਂ। ਕੜਵੰਜੀ 'ਤੇ ਰੱਖੇ ਘੜੇ 'ਚੋਂ ਪਾਣੀ ਦਾ ਠੂਠਾ ਭਰ ਕੇ ਸ਼ਬਾਨਾ ਨੂੰ ਦਿੱਤਾ ਅਤੇ ਵਿਹੜੇ 'ਚ ਮੰਜੀ ਡਾਹ ਦਿੱਤੀ। ਸ਼ਬਾਨਾ ਨੇ 2 ਘੁੱਟ ਪਾਣੀ ਅੰਦਰ ਲੰਘਾ ਕੇ ਆਖਿਆ, ਨੂਰਦੇਨ ਮੈਂ ਕੁੰਜੀ 'ਤੇ ਲਿਆ ਨਹੀਂ ਸਕੀ, ਤੂੰ ਮੇਰੀ ਮਾਂ ਦੇ ਕਮਰੇ ਦਾ ਜੰਦਰਾ ਤੋੜ ਦੇ, ਮੈਂ ਕੋਈ ਲੀੜਾ ਲੱਭ ਕੇ ਗਲ ਪਾਵਾਂ। ਜਦੋਂ ਦੀਵਾ ਫੜ ਕੇ ਬੂਹੇ ਅੱਗੇ ਮੱਕੜੀਆਂ ਦਾ ਜਾਲਾ ਹੱਥਾਂ ਨਾਲ ਹਟਾਉਂਦੀ ਅੰਦਰ ਵੜੀ ਅਤੇ ਉਹਨੂੰ ਆਪਣੀ ਜਾਨ ਨਿਕਲਦੀ ਹੋਈ ਮਹਿਸੂਸ ਹੋਈ, ਨੂਰੇ ਨੇ ਵੱਡੀ ਪੇਟੀ ਉੱਤੋਂ ਰਜਾਈਆਂ ਲਾਹ ਕੇ ਪਰਾਂ ਰੱਖੀਆਂ। ਪੇਟੀ ਦਾ ਮੂੰਹ ਖੋਲ੍ਹਿਆ ਅਤੇ ਸ਼ਬਾਨਾ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਦੀਵਾ ਹੋਰ ਅੱਗੇ ਕੀਤਾ ਅਤੇ ਹਨੇਰਾ ਪੈ ਗਿਆ। ਸਾਰਿਆਂ ਤੋਂ ਉੱਤੇ ਨਿੱਕੇ ਨਿੱਕੇ ਗੁੱਡੀਆਂ ਪਟੋਲੇ, ਉੱਥੋਂ ਥੱਲੇ ਨਿੱਕੇ ਨਿੱਕੇ ਝੱਗੇ ਚੁੰਨੀਆਂ ਜਿਹੜੇ ਸ਼ਬਾਨਾ ਦੀ ਮਾਂ ਨੇ ਉਸ ਵੇਲੇ ਦੇ ਸੰਭਾਲ ਕੇ ਰੱਖੇ ਹੋਏ ਸਨ ਜਦੋਂ ਸ਼ਬਾਨਾ ਆਪ ਗੁੱਡੀ ਸੀ। ਹੋਰ ਥੱਲੇ ਗਈ ਤੇ ਉਹਦੀ ਮਾਂ ਦੀਆਂ ਚੁੰਨੀਆਂ ਤੇ ਪਿਓ ਦੀ ਪੱਗ ਪਈ ਸੀ ਜਿਹੜੀ ਮਿੱਟੀ 'ਚ ਰੁਲੀ ਪਈ ਲੱਗਦੀ ਸੀ। ਮਾਂ ਦਾ ਇੱਕ ਕੁੜਤਾ ਝਾੜ ਕੇ ਸ਼ਬਾਨਾ ਨੇ ਗਲ ਪਾਇਆ ਤੇ ਉਹ ਆਪਣੀ ਮਾਂ ਦੇ ਗਲ ਪੈ ਗਈ। ਉਹਨੇ ਅੰਦਰ ਹੀ ਅੰਦਰ ਮਾਂ ਨੂੰ ਆਖਿਆ, ਬੇਬੇ ਮੈਨੂੰ ਕਿਹਦੇ ਪੱਲੇ ਪਾ ਗਈ ਸਾਂ, ਤੈਨੂੰ ਤਾਂ ਪਤਾ ਸੀ ਉਹਨੇ ਆਪਣੀ ਪਹਿਲੀ ਬੀਵੀ ਨਾਲ ਕੀ ਕੀਤਾ ਸੀ, ਤੈਨੂੰ ਇਹ ਵੀ ਪਤਾ ਸੀ ਕਿ ਚਾਚਾ ਇਸ ਰਿਸ਼ਤੇ 'ਚ ਰਾਜ਼ੀ ਨਹੀਂ ਸੀ। ਅੱਜ ਹੁੰਦੀ ਮੈਂ ਤੇਰੇ ਗਲ ਲੱਗਦੀ, ਤੂੰ ਮੈਨੂੰ ਗਲ ਲਾਉਂਦੀ ਉਸੇ ਤਰ੍ਹਾਂ ਜਿਸ ਤਰ੍ਹਾਂ ਮੈਨੂੰ ਗਲੋਂ ਲਾਇਆ ਸੀ। ਨੂਰੇ ਨੇ ਖੁਦਾ ਬਖਸ਼ ਦਾ ਪੱਠਾ ਦੱਥਾ ਵੱਢਣਾ ਕੁਤਰਨਾ ਬੰਦ ਕਰ ਦਿੱਤਾ। ਖਰਬੂਜਿਆਂ ਦੇ ਵਾੜੇ 'ਚ ਖੁਦਾ ਬਖਸ਼ ਦੀ ਮਾਂ ਹੁਣ ਨਹੀਂ ਸੀ ਵੜ ਸਕਦੀ। ਸ਼ਬਾਨਾ ਦਾ ਮਕਾਨ ਹਵੇਲੀ ਅਤੇ 11 ਕਿੱਲੇ ਭੋਏ ਦਾ ਸੋਚ ਕੇ ਹੈੱਡ ਕਲਰਕ ਦਾ ਸਿਰ ਪਾਉਣ ਲੱਗ ਪਿਆ। ਉਹਦੇ ਭਰਾਵਾਂ ਭਤੀਜਿਆਂ ਐਡੇ ਲੰਮੇ ਚੌੜੇ ਘਾਟੇ ਦਾ ਸੋਚਿਆ ਅਤੇ ਕਈ ਰਾਤਾਂ ਨੀਂਦਰ ਨਾ ਆਈ। ਫੜ ਫੜਾ ਕੇ ਸ਼ਬਾਨਾ ਨੂੰ ਮੋੜ ਲਿਆਉਣ ਦੀ ਕੋਸ਼ਿਸ਼ ਕੀਤੀ ਅਤੇ ਲੋਕਾਂ ਨੇ ਖੱਪ ਪਾ ਦਿੱਤੀ ਕਿ ਸ਼ਰਈ ਲਿਹਾਜ਼ ਨਾਲ ਤਲਾਕ ਹੋ ਗਿਆ ਏ ਅਤੇ ਸ਼ਬਾਨਾ ਹੁਣ ਖੁਦਾ ਬਖਸ਼ 'ਤੇ ਹਰਾਮ ਏ। ਮੀਆਂ ਰੌਣਕ ਉੱਲਾ ਨੇ ਆਪਣੇ ਸ਼ਾਗਿਰਦ ਯਜਦਾਨੀ ਨੂੰ ਵੀ ਸਮਝਾ ਛੱਡਿਆ ਕਿ ਕੋਈ ਮਸਲਾ ਪੁੱਛੇ ਤਾਂ ਇਹੀ ਆਖਣਾ ਕਿ ਖੁਦਾ ਬਖਸ਼ 'ਤੇ ਸ਼ਬਾਨਾ ਹੁਣ ਹਰਾਮ ਹੋ ਗਈ ਏ। ਇੱਕ ਦਿਨ ਸ਼ਬਾਨਾ ਵੀ ਮੀਆਂ ਰੌਣਕ ਉੱਲਾ ਵੱਲ ਟੁਰ ਗਈ ਅਤੇ ਰੌਣਕ ਦੇ ਮੂੰਹ ਉੱਤੇ ਇੰਨੀ ਸਾਰੀ ਰੌਣਕ ਵੇਖ ਕੇ ਸ਼ਬਾਨਾ ਨੂੰ ਉਹਦਾ ਵਰਤਾਰਾ ਚੰਗਾ ਨਾ ਲੱਗਾ। ਸ਼ਬਾਨਾ ਨੂੰ ਇੰਝ ਲੱਗਿਆ ਜਿਵੇਂ ਜੋ ਵੀ ਕੁਝ ਹੋਇਆ ਮੀਆਂ ਰੌਣਕ ਨੂੰ ਜੇ ਖੁਸ਼ੀ ਨਹੀਂ ਹੋਈ ਤਾਂ ਦੁੱਖ ਵੀ ਕੋਈ ਨਹੀਂ ਹੋਇਆ। ਖੁਦਾ ਬਖਸ਼ ਆਪ ਵੀ ਮੀਆਂ ਰੌਣਕ ਉੱਲਾ ਕੋਲ ਪੁੱਛਣ ਗਿਆ ਅਤੇ ਉਸ ਆਖਿਆ, ਚੌਧਰੀ ਜੀ ਸ਼ਬਾਨਾ ਨੂੰ ਕਿਧਰੇ ਘਰ ਨਾ ਲੈ ਆਇਓ, ਪਿੰਡ 'ਚ ਹੁੱਕਾ ਪਾਣੀ ਬੰਦ ਹੋ ਜਾਣਾ ਜੀ ਅਤੇ ਕੁੱਤੇ ਖਾਣੀ ਵੱਖਰੀ, ਕਿਉਂ ਜੇ 3 ਵਾਰਾਂ ਤਲਾਕ ਆਖ ਕੇ ਤੁਹਾਡੇ ਉੱਤੇ ਉਹ ਹਰਾਮ ਹੋ ਗਈ ਹੈ। ਵੈਸੇ ਤੁਸਾਂ ਕੀਤਾ ਬੜਾ ਬੁਰਾ ਹੈ, ਸ਼ਬਾਨਾ ਦੇ ਨਾਲ ਤੁਸਾਂ ਉਹਦਾ ਘਰ ਕਿੱਲਾ ਅਤੇ ਭੋਏ ਭਾਂਡਾ ਵੀ ਵੰਝਾ ਛੱਡਿਆ ਹੈ।
ਹੁਣ ਤੇ ਇੱਕੋ ਹੀ ਚਾਰਾ ਹੈ ਕਿ ਹਲਾਲਾ ਕਰਵਾ ਕੇ ਆਪਣਾ ਕੰਮ ਕੱਢੋ। ਹਲਾਲੇ ਦੇ ਨਾਂ ਤੇ ਖੁਦਾ ਬਖਸ਼ ਨੇ ਦੇ ਕੰਨ ਖਲੋ ਗਏ। ਉਸ ਆਖਿਆ, ਮੀਆਂ ਜੀ, ਮਾੜਾ ਮੋਟਾ ਤੇ ਪਤਾ ਹੈ, ਪਰ ਹਲਾਲੇ ਵਾਲੀ ਗੱਲ ਜ਼ਰਾ ਖੋਲ ਕੇ ਦੱਸੋ, ਇਹ ਹੁੰਦਾ ਕੀ ਹੈ? ਮੀਏ ਰੌਣਕੁਲਾ ਆਖਿਆ, ਚੌਧਰੀ ਜੀ, ਸ਼ਰ੍ਹਾਂ ਦਾ ਹੁਕਮ ਹੈ ਕਿ ਜੇ ਕੋਈ ਗੁੱਸੇ ਗਲਤੀ ਨਾਲ ਆਪਣੀ ਜਨਾਨੀ ਨੂੰ 3 ਵਾਰਾਂ ਜ਼ਬਾਨੀ ਤਲਾਕ ਦੇ ਦੇਵੇ ਤੇ ਉਹ ਜਨਾਨੀ ਉਹਦੇ ਤੇ ਹਰਾਮ ਹੋ ਜਾਂਦੀ ਹੈ। ਮੁੜ ਖਾਵੰਦ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਏ ਤੇ ਮੁੜ ਆਪਣੀ ਜਨਾਨੀ ਨੂੰ ਬੀਵੀ ਬਣਾਉਣਾ ਚਾਹੇ ਤੇ ਕਿਸੇ ਦੂਜੇ ਬੰਦੇ ਨਾਲ ਉਹਦਾ ਨਿਕਾਹ ਕਰਕੇ ਫਿਰ ਉਹਦੇ ਕੋਲੋਂ ਤਲਾਕ ਦਵਾ ਕੇ ਆਪਣੇ ਨਾਲ ਨਿਕਾਹ ਕਰ ਸਕਦਾ ਹੈ। ਇੰਜ ਗੁੱਸੇ 'ਚ ਕੀਤੀ ਗਈ ਗਲਤੀ ਦੀ ਸਜ਼ਾ ਉਹ ਭੁਗਤ ਲੈਂਦਾ ਹੈ। ਇਸ ਕੰਮ ਨੂੰ ਹਲਾਲਾ ਆਖਿਆ ਜਾਂਦਾ ਹੈ। ਖੁਦਾ ਬਖਸ਼ ਨੂੰ ਤ੍ਰੇਲੀ ਜਿਹੀ ਆਈ, ਪਰ ਹੋਰ ਕੋਈ ਚਾਰਾ ਹੀ ਨਹੀਂ ਸੀ। ਉਹਨੇ ਵੱਖੋ ਵੱਖ ਨੂੰ ਪੁੱਛਿਆ, ਪਰ ਸਾਰਿਆਂ ਇਹੀ ਆਖਿਆ ਕਿ ਤੂੰ ਸਾਰੇ ਪਿੰਡ ਸਾਹਮਣੇ 3 ਤਲਾਕਾਂ ਦਿੱਤੀਆਂ ਨੇ ਤੇ ਇਹਦਾ ਉਪਾਅ ਹਲਾਲਾ ਹੀ ਹੈ। ਉੱਧਰ ਜਦੋਂ ਕੰਧਾਂ ਵੀ ਕਿਸੇ ਗੱਲ ਦਾ ਉੱਤਰ ਨਾ ਦਿੱਤਾ ਤੇ ਕੰਧ ਵਰਗੇ ਨੂਰੇ ਨੂੰ ਕੋਲ ਬਹਾ ਕੇ ਸ਼ਬਾਨਾ ਨੇ ਆਪਣੇ ਦੁੱਖਾਂ ਦੀ ਗੰਢੜੀ ਖੋਲ੍ਹ ਲਈ। ਨੂਰਾ ਨੀਵੀਂ ਪਾ ਕੇ ਸੁਣਦਾ ਰਿਹਾ। ਉਹ ਆਖਣ ਦੱਸਣ ਜੋਗਾ ਤੇ ਹੈ ਨਹੀਂ ਸੀ ਤੇ ਨਾ ਹੀ ਕੋਈ ਸਲਾਹ ਦੇ ਸਕਦਾ ਸੀ। ਨੀਵੀਂ ਪਾ ਕੇ ਬੈਠੇ ਨੂਰੇ ਮਸੱਲੀ ਨੂੰ ਸ਼ਬਾਨਾ ਨੇ ਜਦੋਂ ਇਨਸਾਨਾਂ ਦੀ ਤੱਕੜੀ 'ਚ ਪਾ ਕੇ ਤੋਲਿਆ ਤੇ ਉਹ ਚੌਧਰੀਆਂ ਲੰਬੜਾਂ ਤੇ ਜ਼ੈਲਦਾਰਾਂ ਨਾਲੋਂ ਭਾਰਾ ਲੱਗਾ। ਸ਼ਬਾਨਾ ਨੇ ਆਖਿਆ, ਨੂਰਦੀਨ, ਇੱਕ ਸਲਾਹ ਤੇ ਦੇ। ਮਾਂ ਪਿਓ ਦੇ ਪਿੱਛੋਂ ਇਸ ਵਿਹੜੇ 'ਚ ਤੂੰ ਹੀ ਤੇ ਰਹਿ ਗਿਆ ਏ ਜਿਹਦੇ ਨਾਲ ਦੁੱਖ ਸੁੱਖ ਫੋਲ ਸਕਦੀ ਆ। ਨੂਰੇ ਨੇ ਸਿਰ ਚੁੱਕ ਕੇ ਆਖਿਆ, ਆਪਾ ਸ਼ਬਾਨਾ, ਮੈਂ ਜੇ ਕੁਝ ਆਖਣ ਦੱਸਣ ਜੋਗਾ ਹੁੰਦਾ ਤੇ ਕੰਮਾਂ ਕਿਉਂ ਹੁੰਦਾ? ਸ਼ਬਾਨਾ ਦਾ ਜੀ ਕੀਤਾ ਨੂਰੇ ਨੂੰ ਗਲ ਨਾ ਲਾ ਲਵੇ, ਪਰ ਸ਼ਬਾਨਾ ਕਿਹਾ, ਨੂਰਦੀਨ, ਇਸ ਪਿੰਡ 'ਚ ਤੂੰ ਤੇ ਹੈ ਜਿਹੜਾ ਖਰੀ ਤੇ ਸੱਚੀ ਗੱਲ ਦੱਸੇਗਾ। ਤੈਨੂੰ ਪਤਾ ਹੈ ਖੁਦਾ ਬਖਸ਼ ਤੈਨੂੰ 3 ਤਲਾਕਾਂ ਆ ਕੇ ਪਿੰਡ ਵਾਲਿਆਂ ਕੋਲੋਂ ਜ਼ੋਰ ਪਵਾ ਰਿਹਾ ਹੈ ਕਿ ਮੈਂ ਮੌਲਵੀ ਰੌਣਕੁੱਲਾ ਨਾਲ ਹਲਾਲਾ ਕਰਕੇ ਮੁੜ ਉਹਦੀ ਬੀਵੀ ਬਣ ਜਾਵਾਂ। ਨੂਰੇ ਨੇ ਕਾਮੇ ਵਾਲੀ ਪੰਡ ਨੂੰ ਸਿਰ ਤੋਂ ਸੁੱਟ ਕੇ ਆਪਣਾ ਸਿਰ ਚੁੱਕਿਆ ਤੇ ਆਖਿਆ, ਆਪਾ, ਮੈਂ ਭਾਵੇਂ ਕਾਮਾ ਹੀ ਹਾਂ, ਪਰ ਮੈਨੂੰ ਵੀ ਤੇਰੀ ਹੀ ਮਾਂ ਨੇ ਪਾਲਿਆ ਸੀ, ਮੈਂ ਇਸ ਤਰ੍ਹਾਂ ਨਹੀਂ ਹੋਣ ਦਿਆਂਗਾ। ਸ਼ਬਾਨਾ ਨੇ ਨੂਰੇ ਨੂੰ ਇੱਕ ਗੱਲ ਚੁੱਪ ਕਰਕੇ ਸਮਝਾਈ ਤੇ ਉਹ ਨੂਰੇ ਦੇ ਦਿਲ ਲੱਗੀ। ਉਹ ਦੋਵੇਂ ਰਾਤ ਤੀਕਰ ਵਿਚਾਰ ਵਟਾਂਦਰਾ ਕਰਦੇ ਰਹੇ ਤੇ ਕਿਸੇ ਟੀਚੇ ਤੇ ਪੁੱਜ ਕੇ ਸੌਂ ਗਏ। ਉਹਨਾਂ ਵੇਲੇ ਦਾ ਮੂੰਹ ਵੇਖ ਕੇ ਜਿਹੜਾ ਫੈਸਲਾ ਕੀਤਾ ਸੀ ਉਹ ਹੀ ਅਸਲ ਨਾਲ ਮੇਲ ਖਾਂਦਾ ਸੀ। ਸ਼ਬਾਨਾ ਨੇ ਨੂਰੇ ਨੂੰ ਦੱਸ ਦਿੱਤਾ ਸੀ ਵੀ ਉਹ ਇੱਕੋ ਹੀ ਡਾਂਗ ਨਾਲ 2 ਸੱਪ ਮਾਰ ਕੇ ਡਾਂਗ ਵੀ ਕੋਲ ਰੱਖਣਾ ਚਾਹੁੰਦੀ ਹੈ। ਉਹ ਜਾਣਦੀ ਸੀ ਵੀ ਕਿਸ ਤਰ੍ਹਾਂ ਦੇ ਕਿਹਨੇ ਕਿਹਨੇ ਉਹਨੂੰ ਇਸ ਪਹੇ ਤੇ ਪਹੁੰਚਾਇਆ ਹੈ। ਜੇ ਉਹ ਸ਼ਰਾਰਤ ਦੀ ਖੁੱਡ 'ਚੋਂ ਕੱਢੀ ਗਈ ਹੈ ਤਾਂ ਫਿਰ ਡੰਗ ਮਾਰਿਓ ਬਿਨਾਂ ਕਿਉਂ ਜਾਵੇ? ਭਲੇ ਮਾਨਸ ਤੇ ਆਲਮਾਂ ਦੀਆਂ ਨਿਆਤਾਂ ਹੁਣ ਨਿਖੜ ਕੇ ਨਿੱਤਰ ਕੇ ਤੇ ਉੱਗੜ ਕੇ ਸਾਹਮਣੇ ਆ ਗਈਆਂ ਸਨ। ਆਪ ਤੇ ਉਹ ਟੁੱਟ ਭੱਜੀ ਗਈ ਸੀ, ਪਰ ਹੁਣ ਉਹ ਇੱਟ ਨਾਲ ਇੱਟ ਵਜਾ ਕੇ ਵੇਖਣਾ ਚਾਹੁੰਦੀ ਸੀ। ਨੂਰੇ ਦੀ ਸੱਚੀ ਹੱਲਾਸ਼ੇਰੀ ਉਹਦੇ ਨਾਲ ਸੀ। ਦੂਜੇ ਪਾਸੇ ਇੱਕੋ ਹੀ ਲਾਸ਼ ਨੂੰ ਖਾਣ ਲਈ ਇੱਕ ਦੂਜੇ ਕੋਲੋਂ ਆਪਣਾ ਆਪਣਾ ਅੰਦਰ ਲੁਕਾ ਕੇ ਹੈੱਡ ਕਲਰਕ ਤੇ ਰੌਣਕੁੱਲਾ ਇੰਝ ਸਨ ਜਿਵੇਂ ਲਾਲ ਗਿੱਚੀਆਂ ਵਾਲੀਆਂ ਗਿਰਜਾਂ ਸ਼ਬਾਨਾ ਦੇ ਕਰੰਗ ਦੇ ਕੋਲ ਹੌਲੀ ਹੌਲੀ ਪੁੱਜ ਰਹੀਆਂ ਹੋਣ। ਦੂਜੇ ਬੰਨੇ ਸ਼ਬਾਨਾ ਵੀ ਆਪਣੇ ਕ੍ਰੋਧ ਦਾ ਭਾਂਡਾ ਉਣਾ ਨਹੀਂ ਸੀ ਵੇਖਣਾ ਚਾਹੁੰਦੀ। ਆਖੇ, ਗੁਰੂ ਤੇ ਚੇਲਾ ਨਾਨਕਾ ਖੇਡਣ ਜਾਓ ਦਾਈ। ਡੀਸੀ ਦੇ ਦਫ਼ਤਰ 'ਚ ਹੈੱਡ ਕਲਰਕ ਹੋਣ ਕਰਕੇ ਪਿੰਡ ਵਾਲਿਆਂ ਨੂੰ ਖੁਦਾ ਬਖਸ਼ ਦਾ ਵਾਹਵਾ ਭਾਰ ਸੀ। ਪੈ ਪਵਾ ਕੇ ਫੜ ਫੜਾ ਕੇ ਸ਼ਬਾਨਾ ਦਾ ਹਲਾਲਾ ਮੌਲਵੀ ਰੌਣਕੁੱਲਾ ਨਾਲ ਇਸ ਲਈ ਕਰਵਾ ਦਿੱਤਾ ਕਿ ਪਿੰਡ ਦੇ ਟੁਕੜਿਆਂ 'ਤੇ ਪਲਣ ਵਾਲਾ ਰੌਣਕੁੱਲਾ ਨਿਕਾਹ ਕਰਕੇ ਦੂਜੇ ਚੌਥੇ ਦਿਹਾੜੇ ਸ਼ਬਾਨਾ ਨੂੰ ਤਲਾਕ ਦੇ ਦੇਵੇਗਾ ਤੇ ਸ਼ਬਾਨਾ ਫਿਰ ਖੁਦਾ ਬਖਸ਼ ਦੇ ਘਰ ਆ ਵਸੇਗੀ। ਇਸ ਖੇਡ ਦੀਆਂ 3 ਨੁੱਕਰਾਂ ਸਨ, ਸ਼ਬਾਨਾ, ਰੌਣਕੁੱਲਾ ਤੇ ਹੈੱਡ ਕਲਰਕ ਖੁਦਾ ਬਖਸ਼। ਹਰ ਨੁੱਕਰ ਆਪਣੀ ਆਪਣੀ ਥਾਂ ਤ੍ਰਿੱਖੀ, ਪੀਡੀ ਤੇ ਪੱਕੀ ਸੀ। ਮਤੇ ਮੁਜਬ ਸ਼ਬਾਨਾ ਰੌਣਕੁੱਲਾ ਦੇ ਘਰ ਪੁੱਜ ਗਈ ਤੇ ਰੌਣਕੁੱਲਾ ਛੇਤੀ ਤੋਂ ਛੇਤੀ ਸ਼ਬਾਨਾ ਤੋਂ ਸ਼ਬਾਨਾ ਦੀ ਭੋਏ 'ਚ ਆਪਣੀ ਫਸਲ ਬੀਜ ਕੇ ਸਿੱਟਿਆ ਉੱਤੇ ਬੂਰ ਵੇਖਣਾ ਚਾਹੁੰਦਾ ਸੀ, ਪਰ ਅਜੇ ਚੰਗੀ ਤਰ੍ਹਾਂ ਪੱਖਰਿਆ ਵੀ ਨਹੀਂ ਸੀ ਕਿ ਸ਼ਬਾਨਾ ਦੇ ਡਾਲੇ ਥੱਲੇ ਆ ਗਿਆ। ਸ਼ਬਾਨਾ ਆਖਿਆ, ਮੀਆਂ ਜੀ, ਗੱਲ ਕੰਨ ਸੰਨ 'ਚ ਹੀ ਰਹੇ, ਕਾਲੀ ਕਾਹਦੀ ਏ? 2 ਦਿਲਾਂ ਦੀ ਸਲਾਹ ਨੂੰ ਹੀ ਨਿਕਾਹ ਆਖਿਆ ਜਾਂਦਾ ਹੈ, ਦਿਲਾਂ 'ਚ ਚੜੀ ਜੰਜ ਨੂੰ ਹੀ ਵਿਆਹ ਮੰਨਿਆ ਜਾਂਦਾ। ਉਹ ਸਮਝੋ ਮੇਰਾ ਸਭ ਕੁਝ ਤੁਹਾਡੇ ਨਾਂ ਹੋ ਗਿਆ। ਤੁਸੀਂ ਪਿੰਡ ਵਾਲਿਆਂ ਨੂੰ ਆਖਦੇ ਹੋ ਕਿ ਤੁਸੀਂ ਸ਼ਰਈ ਤੌਰ 'ਤੇ ਮੀਆਂ ਬੀਵੀ ਬਣ ਗਏ ਆ, ਕਿਉਂ ਜੇ ਮੇਰੀ ਮਰਜ਼ੀ ਹੈ ਮੈਂ ਜਦੋਂ ਤੁਹਾਡੀ ਹੋਵਾਂ ਤੇ ਗੱਜ ਵੱਜ ਕੇ ਸੱਜ ਧੱਜ ਕੇ ਤੇ ਸਾਰੇ ਦੁੱਖਾਂ ਨੂੰ ਢੱਕ ਕੱਜ ਕੇ
ਖੁਦਾ ਬਖਸ਼ ਤੂੰ ਜਾਨ ਛੁਡਾ ਕੇ ਇਸ ਪਿੰਡ ਨੂੰ ਮਵਾਤਾ ਲਾਈਏ ਤੇ ਭੋਏ ਭਾਂਡਾ ਵੇਚ ਕੇ ਸ਼ਹਿਰ ਜਾ ਵਸੀਏ। ਮੈਂ ਤੁਹਾਡੇ ਘਰ ਵਾਜਿਆਂ ਨਾਲ ਆਉਣਾ ਚਾਹੁੰਦੀ ਹਾਂ। ਇਹ 11 ਏਕੜਾਂ ਨੂੰ ਮੈਂ ਅੱਗ ਲਾਉਣੀ ਹੈ। ਇਹ ਕੋਈ ਤੁਹਾਡੇ ਨਾਲੋਂ ਚੰਗੇ ਆ? ਤੁਸੀਂ ਬਸ ਖੁਦਾ ਬਖਸ਼ ਨੂੰ ਆਖੋ ਕਿ ਨਾ ਤਾਂ ਸ਼ਬਾਨਾ ਰਾਜ਼ੀ ਹੈ ਅਤੇ ਨਾ ਮੈਂ ਹੀ ਹੁਣ ਤਲਾਕ ਦੇਣੇ ਜੇ।